ਭਾਈ ਗਜਿੰਦਰ ਸਿੰਘ ਨੇ ਇੱਕ ਐਸੀ ਉਡਾਰੀ ਮਾਰੀ ਕਿ ਉਹਨਾਂ ਨੇ ਜੋ ਇੰਟਰਨੈਸ਼ਨਲ ਹੈਡਲਾਈਨਸ ਬਟੋਰੀਆਂ ਤੇ ਅੰਤਰਰਾਸ਼ਟਰੀ ਮੰਚ ਦੇ ਉੱਤੇ ਆਪਣੀ ਕੌਮ ਦਾ ਕੇਸ ਰੱਖਿਆ। ਉਹਨਾਂ ਵਰਗੇ ਬਹੁਤ ਨੇ ਜਿਹੜੇ ਇਸ ਦੁਨੀਆਂ ਤੋਂ ਚਲੇ ਵੀ ਗਏ ਬੇਵਤਨੇ ਸਿੱਖ, ਤੇ ਜਿਹੜੇ ਹੁਣ ਵੀ ਇੱਕ ਬੇਵਤਨੀ ਦੀ ਜ਼ਿੰਦਗੀ ਜਿਹੜੀ ਹੈ ਉਹ ਬਾਹਰ ਬਿਤਾ ਰਹੇ। ਭਾਰਤ ਵੰਡ ਜਦੋਂ ਹੋਈ 1947 ਦੇ ਵਿੱਚ, ਉਸ ਵੇਲੇ ਦੀ ਗੱਲ ਕੀਤੀ ਕਿਵੇਂ ਸਿੱਖਾਂ ਨੇ ਉਹ ਆਪਣੀ ਜਿਹੜੀ ਉਹ ਬਾਦਸ਼ਾਹੀ ਸੀ, ਆਪਣਾ ਜਿਹੜਾ ਮੁਲਕ ਸੀ ਉਹ ਉਸ ਨੂੰ ਲੈਂਦੇ ਹੋਏ ਖੁੰਝ ਗਏ, ਉਹ ਵੀ ਉਹਨਾਂ ਨੇ ਉਸ ਦੇ ਵਿੱਚ ਜ਼ਿਕਰ ਕੀਤਾ। ਇਕਬਾਲ ਦੀ ਜਿਹੜੀ ਹੈ ਉਹਦੇ ਬੋਲਾਂ ਨੂੰ ਕੋਟ ਕਰਦੇ ਹੋਏ ਕਿਹਾ, ਮੁਹੱਬਤ ਮੁਝੇ ਉਨ ਜਵਾਨੋਂ ਸੇ ਹੈ ਸਿਤਾਰੋਂ ਪੇ ਜੋ ਡਾਲਤੇ ਹੈ ਕਾਮੰਤ। ਵੀ ਜਿਹੜੀ ਨੌਜਵਾਨਾਂ ਦੀ ਸ਼ਕਤੀ ਹੈ ਨਾ, ਪਾਵਰ ਹੈ, ਉਹ ਵੱਡੇ ਵੱਡੇ ਤੂਫਾਨਾਂ ਦਾ ਵੀ ਮੁਕਾਬਲਾ ਕਰ ਦਿੰਦੀ। ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ UN 'ਚ ਬੋਲ ਕੇ ਆਏ, ਉਹਨਾਂ ਨੇ ਫਿਰ ਕਸ਼ਮੀਰ ਦੀ ਗੱਲ ਕੀਤੀ ਹੈ। ਉਸ ਤੋਂ ਅਗਲੇ ਦਿਨ ਇੰਡੀਆ ਦਾ ਵਿਦੇਸ਼ ਮੰਤਰੀ ਬੋਲਿਆ ਅਤੇ ਉਹਨੇ ਪਾਕਿਸਤਾਨ ਦੇ ਵਿੱਚ ਜਿਹੜੀ ਜਿੱਥੇ ਜਿੱਥੇ ਡਿਸਟਰਬੈਂਸ ਹੈ ਉਹਨੂੰ ਪਿੰਨ ਪੁਆਇੰਟ ਕਰਕੇ ਪਾਕਿਸਤਾਨ ਨੂੰ ਇੱਕ ਤਰੀਕੇ ਦੇ ਨਾਲ ਜਵਾਬ ਦਿੱਤਾ। ਦੋਨੇ ਕੰਟਰੀਜ਼ ਬੋਲ ਰਹੀਆਂ ਨੇ ਆਪਣੀ ਆਪਣੀ ਪੋਜੀਸ਼ਨਿੰਗ ਦੇ ਨਾਲ, ਸਾਡੀ ਪੋਜੀਸ਼ਨਿੰਗ ਕਿੱਥੇ, ਅਸੀਂ ਕਿੱਥੇ ਖੜੀ, ਕਿਸੇ ਨੂੰ ਕੀ ਪਤਾ ਮੂਵਮੈਂਟ ਕਿਵੇਂ, ਮਿਲੀਟੈਂਟ ਮੂਵਮੈਂਟ ਕਿਵੇਂ ਡਿੱਗੀ। ਕਦੀ ਤੁਸੀਂ ਮਿਲੀਟੈਂਟ ਲੀਡਰਸ਼ਿਪ ਨੂੰ ਬਿਠਾ ਕੇ ਪੁੱਛਿਆ? ਜਿੰਨਾ ਗਿਆਨ, ਜਿੰਨਾ ਤਜਰਬਾ ਉਹਨਾਂ ਦਾ, ਫਸਟ ਹੈਂਡ ਇਨਫੋਰਮੇਸ਼ਨ, ਪੋਲੀਟੀਸ਼ੀਅਨ ਨੂੰ ਕੀ ਪਤਾ ਜਿਹੜਾ ਪੈਰੀਫੇਰੀ ਤੇ ਸੀਗਾ। ਮੈਂ ਸਮਝਦਾ ਕਿ ਪਿਛਲੀਆਂ ਕਿਸੇ ਵੀ ਗੱਲ ਦੇ ਉੱਤੇ ਸਾਨੂੰ ਇੱਕ ਦੂਜੇ ਨਾਲ ਜਿਹੜੀਆਂ ਦੂਰੀਆਂ ਵਧਾਉਂਦੀਆਂ ਹਨ ਉਹ ਨਹੀਂ ਟੱਚ ਕਰਨੀਆਂ ਚਾਹੀਦੀਆਂ। ਜੇ ਆਪਾਂ ਬਣੇ ਹੋਏ ਹਾਲਾਤਾਂ ਤੋਂ ਕੁਛ ਵੀ ਔਰ ਬਣੇ ਹੋਏ ਮੌਕਿਆਂ ਤੋਂ ਕੁਛ ਹਾਸਲ ਕਰਨਾ ਚਾਹੁੰਦੇ ਹਾਂ, ਪਿਛਲੀਆਂ ਗੱਲਾਂ ਨੂੰ ਟੱਚ ਨਾ ਕਰੋ। ਖਾਲਸਾ ਜੀ, ਅੱਜ ਤੁਸੀਂ ਭਾਈ ਗਜਿੰਦਰ ਸਿੰਘ ਹੋਣਾ ਦੀ ਯਾਦ ਦੇ ਵਿੱਚ ਜੋ ਇਹ ਸੈਮੀਨਾਰ ਰੱਖਿਆ, ਸ਼ਹੀਦ ਸੰਘਰਸ਼ ਅਤੇ ਆਜ਼ਾਦੀ ਦਾ ਰਾਹ, ਉਸ ਵਿੱਚ ਪਹੁੰਚੇ ਹੋ, ਤੁਹਾਨੂੰ ਸਾਰਿਆਂ ਨੂੰ ਇੱਥੇ ਆਉਣ 'ਤੇ ਜੀ ਆਇਆਂ ਅਤੇ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਭਾਈ ਪਰਮਜੀਤ ਸਿੰਘ ਜਿਹੜੇ ਸਟੇਟ ਸੈਕਟਰੀ ਨੇ, ਉਹਨਾਂ ਨੇ ਦੱਸਿਆ ਕਿ ਦਸੰਬਰ 1979 ਦੇ ਵਿੱਚ, 1978 ਦੇ ਵਿੱਚ ਜਦੋਂ ਦਲ ਖਾਲਸਾ ਬਣੀ ਅਤੇ ਜਿਹੜਾ ਉਹਦਾ ਪਹਿਲਾ ਇਜਲਾਸ ਸੀ 79 ਦੇ ਵਿੱਚ, ਇੱਕ ਸਾਲ ਬਾਅਦ ਉਹ ਗੁਰਦਾਸਪੁਰ ਦੀ ਧਰਤੀ 'ਤੇ ਹੋਇਆ ਸੀ। ਇੱਥੇ ਦੁਰਾਂਗਲਾ ਰੋਡ ਦੇ ਉੱਤੇ ਕੋਈ ਗੁਰਦੁਆਰਾ ਜਿਹਨੂੰ ਮਸੀਤ ਵਾਲਾ ਪਹਿਲਾਂ ਕਹਿੰਦੇ ਸੀ, ਮਸੀਤ ਵਾਲੀ ਜਗ੍ਹਾ ਲੈ ਕੇ ਅਤੇ ਸਿੰਘਾਂ ਨੇ ਉੱਥੇ ਗੁਰੂ ਘਰ ਬਣਾਇਆ ਸੀ, ਮੇਰੇ ਖਿਆਲ ਹੁਣ ਉਹਨੂੰ ਸਿੰਘ ਸਭਾ ਕਹਿੰਦੇ ਨੇ। ਉਸ ਗੁਰੂ ਘਰ ਦੇ ਵਿੱਚ ਪਹਿਲਾ ਇਜਲਾਸ ਹੋਇਆ ਸੀ ਅਤੇ 2 ਦਿਨ ਉਹ ਇਜਲਾਸ ਚੱਲਿਆ ਸੀ ਅਤੇ ਪੰਜਾਬ ਭਰ ਤੋਂ ਜਿਹੜੇ ਸਿੰਘ ਹੈ ਉਹ ਉੱਥੇ ਪਹੁੰਚੇ ਸੀ ਔਰ ਉਸ ਇਜਲਾਸ ਦੇ ਨਾਲ ਇੱਕ ਜਿਹੜੀ ਦਲ ਖਾਲਸਾ ਨੇ ਆਪਣੀਆਂ ਪੰਜਾਬ ਭਰ ਦੀਆਂ ਜਿਹੜੀਆਂ ਸਰਗਰਮੀਆਂ ਆਰੰਭੀਆਂ ਸੀ।
ਬੇਸ਼ੱਕ ਉਹ ਜ਼ਿਆਦਾ ਸਮਾਂ ਦਲ ਖਾਲਸਾ ਪੰਜਾਬ ਦੀ ਜਿਹੜੀ ਹਕੀਕੀ ਤੌਰ 'ਤੇ ਸਰਗਰਮੀ ਨਹੀਂ ਕਰ ਸਕਿਆ, ਕਿਉਂਕਿ ਅੱਜ ਦੇ ਦਿਨ 29 ਸਪਟੈਂਬਰ 1981 ਨੂੰ ਜਦੋਂ 9 ਦਿਨ ਬੀਤ ਗਏ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਜਿਹੜੀ ਗ੍ਰਿਫਤਾਰੀ ਹੋਈ ਸੀ ਚੌਂਕ ਮਹਿਤੇ, ਉਹਨਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਅਤੇ ਉੱਥੇ ਜਿਹੜੇ ਪੁਲਿਸ ਗੋਲੀ ਦੇ ਨਾਲ 15 ਸਿੰਘ ਸ਼ਹੀਦ ਹੋਏ ਅਤੇ ਸਿੱਖ ਸੰਘਰਸ਼ ਜਿਹੜਾ ਚੱਲ ਰਿਹਾ ਸੀ, ਜੋ ਸਿੱਖਾਂ ਦੀ ਗੁਲਾਮੀ ਵਾਲੀ ਜੋ ਉਸ ਵੇਲੇ ਜੋ ਪੋਜੀਸ਼ਨ ਸੀ ਹਿੰਦੂ ਭਾਰਤ ਦੇ ਅੰਦਰ, ਉਸਨੂੰ ਉਸਦਾ ਦੁਨੀਆ ਦਾ ਧਿਆਨ ਉਸ ਵੱਲ ਖਿੱਚਣ ਲਈ ਭਾਈ ਗਜਿੰਦਰ ਸਿੰਘ ਅਤੇ ਉਹਨਾਂ ਦੇ ਚਾਰ ਸਾਥੀ ਭਾਈ ਸਤਨਾਮ ਸਿੰਘ, ਭਾਈ ਤੇਜਿੰਦਰਪਾਲ ਸਿੰਘ, ਭਾਈ ਜਸਬੀਰ ਸਿੰਘ, ਭਾਈ ਕਰਨ ਸਿੰਘ ਇੰਡੀਅਨ ਏਅਰਲਾਈਨਸ ਦਾ ਜਹਾਜ਼ ਲੈ ਕੇ ਅਗਵਾ ਕਰਕੇ ਚਲੇ ਗਏ ਸੀ ਪਾਕਿਸਤਾਨ। ਸੋ ਬਹੁਤ ਥੋੜ੍ਹਾ ਸਮਾਂ ਮਿਲਿਆ ਭਾਈ ਗਜਿੰਦਰ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੂੰ ਪੰਜਾਬ ਦੀ ਧਰਤੀ 'ਤੇ ਹਕੀਕੀ ਤੌਰ 'ਤੇ ਸਰਗਰਮੀਆਂ ਕਰਨ ਦਾ। ਅੱਜ ਦੇ ਦਿਨ ਭਾਈ ਗਜਿੰਦਰ ਸਿੰਘ ਨੇ ਇੱਕ ਐਸੀ ਉਡਾਰੀ ਮਾਰੀ ਕਿ ਉਹਨਾਂ ਨੇ ਇੰਟਰਨੈਸ਼ਨਲ ਹੈੱਡਲਾਈਨਸ ਦੇ ਉੱਤੇ ਜੋ ਇੰਟਰਨੈਸ਼ਨਲ ਹੈੱਡਲਾਈਨਸ ਬਟੋਰੀਆਂ ਅਤੇ ਅੰਤਰਰਾਸ਼ਟਰੀ ਮੰਚ ਦੇ ਉੱਤੇ ਆਪਣੀ ਕੌਮ ਦਾ ਕੇਸ ਰੱਖਿਆ। ਅੱਜ ਦੇ ਦਿਨ ਹੀ ਉਹ ਆਪਣਾ ਪੰਜਾਬ ਜਿਹੜਾ ਦੇਸ਼ ਪੰਜਾਬ ਜਿਹਨੂੰ ਕਹਿੰਦੇ ਹਾਂ ਹੋਮਲੈਂਡ ਛੱਡ ਕੇ ਗਏ ਅਤੇ ਫਿਰ ਵਾਪਸ ਨਹੀਂ ਪਰਤੇ। 13 ਸਾਲ ਅਤੇ ਕੁਛ ਮਹੀਨੇ ਉਹਨਾਂ ਨੂੰ ਜੇਲ੍ਹ ਹੋਈ, ਜਿਹੜੀ ਉਹਨਾਂ ਨੇ ਜੇਲ੍ਹ ਕੱਟੀ, ਅਤੇ ਬਾਕੀ ਦਾ ਸਮਾਂ ਉਹਨਾਂ ਨੇ ਬੇਵਤਨੇ ਸਿੱਖ ਦੇ ਤੌਰ 'ਤੇ ਬਤੀਤ ਕੀਤਾ, ਪਰ ਉਹਨਾਂ ਨੇ ਵਾਪਸ ਨਹੀਂ ਆਏ। ਔਰ ਉਹਨਾਂ ਨੇ ਇਹ ਗੱਲ ਸਮੇਂ ਸਮੇਂ ਦੇ ਨਾਲ ਆਪਣੀ ਉਹਨਾਂ ਨੇ ਤਹੱਈਆ ਵੀ ਕੀਤਾ ਸੀ ਅਤੇ ਸਮੇਂ ਸਮੇਂ ਉਹਨਾਂ ਨੇ ਸਪਸ਼ਟ ਵੀ ਕੀਤਾ ਕਿ ਮੈਂ ਸਰੈਂਡਰ ਨਹੀਂ ਕਰਾਂਗਾ, ਮੈਂ ਇੱਕ ਹਾਰੇ ਹੋਏ ਸਿੱਖ ਵਜੋਂ ਵਾਪਸ ਨਹੀਂ ਜਾਣਾ। ਅਗਰ ਕੌਮ ਦਾ ਘਰ ਬਣਦਾ, ਅਗਰ ਮੇਰਾ ਖਾਲਸਾ ਪੰਥ ਦੀ ਜਿੱਤ ਹੁੰਦੀ ਹੈ, ਜਿਸ ਮਕਸਦ ਲਈ ਅਸੀਂ ਲੜ ਰਹੇ ਹਾਂ, ਅਗਰ ਉਹ ਮਕਸਦ ਸਾਨੂੰ ਪ੍ਰਾਪਤ ਹੁੰਦਾ ਤਾਂ ਫਿਰ ਅਸੀਂ ਖੁਸ਼ੀ ਖੁਸ਼ੀ ਆਪਣੇ ਘਰਾਂ ਦੇ ਵਿੱਚ ਵਾਪਸ ਪਰਤਾਂਗੇ। ਔਰ ਉਹਨਾਂ ਵਰਗੇ ਬਹੁਤ ਨੇ, ਅਸੀਂ ਤਾਂ ਚਲੋ ਕਿਉਂਕਿ ਸਾਡੇ ਨਾਲ ਉਹਨਾਂ ਦਾ ਵਾਸਤਾ, ਪਾਰਟੀ ਦੇ ਬਾਨੀ ਨੇ ਸਾਡੇ, ਵੈਸੇ ਵੀ ਜਿਹੜੇ ਉਹ ਸਾਡੇ ਲਈ ਇੱਕ ਇੰਸਪੀਰੇਸ਼ਨ ਵੀ ਨੇ, ਤੋ ਇਸ ਕਰਕੇ ਅਸੀਂ ਉਹਨਾਂ ਦਾ ਦਿਨ ਮਨਾ ਰਹੇ ਹਾਂ। ਪਰ ਉਹਨਾਂ ਵਰਗੇ ਬਹੁਤ ਨੇ ਜਿਹੜੇ ਇਸ ਦੁਨੀਆ ਤੋਂ ਚਲੇ ਵੀ ਗਏ ਬੇਵਤਨੇ ਸਿੱਖ, ਅਤੇ ਜਿਹੜੇ ਹੁਣ ਵੀ ਇੱਕ ਬੇਵਤਨੀ ਦੀ ਜ਼ਿੰਦਗੀ ਜਿਹੜੀ ਹੈ ਉਹ ਬਾਹਰ ਬਿਤਾ ਰਹੇ ਨੇ। ਮੈਂ ਉਹਨਾਂ ਦੀ ਜਿਹੜੀ ਗੁਰਦਾਸਪੁਰ ਦੇ ਵਿੱਚ ਜਿਹੜੀ ਉਹਨਾਂ ਦੀ ਸਪੀਚ ਸੀ ਨਾ ਡੈਲੀਗੇਟ ਇਜਲਾਸ ਦੇ ਵਿੱਚ, ਉਹ ਕਾਫੀ ਸਾਲ ਤਾਂ ਸਾਨੂੰ ਮਿਲੀ ਨਹੀਂ, ਪਰ ਅਸੀਂ ਉਹਨਾਂ ਦੇ ਪੁਰਾਣੇ ਜਿਹੜੇ ਆ ਹੁਣ ਪਿੱਛੇ ਜੇ ਪੁਰਾਣੇ ਜਿਹੜੇ ਉਹਨਾਂ ਦੇ ਦਸਤਾਵੇਜ਼ ਸੀਗੇ ਕਿਸੇ ਦੇ ਕੋਲ ਪਏ ਹੋਏ ਸੀ, ਉਹਨੇ ਹੌਲੀ ਹੌਲੀ ਸਾਨੂੰ ਦਿੱਤੇ, ਅਤੇ ਮੈਂ ਜਦੋਂ ਫਰੋਲੀ ਤਾਂ ਉਹਦੇ ਵਿੱਚ ਉਹਨਾਂ ਦੀ ਗੁਰਦਾਸਪੁਰ ਡੈਲੀਗੇਟ ਇਜਲਾਸ ਦੇ ਵਿੱਚ ਜਿਹੜੀ ਸਪੀਚ ਸੀ ਮੈਨੂੰ ਉਹ ਲੱਭੀ।
ਔਰ ਮੈਂ ਉਹਨੂੰ ਮੈਂ ਪੜ੍ਹੀ ਔਰ ਮੈਂ ਮਹਿਸੂਸ ਕੀਤਾ ਕਿ ਸਾਡੀ ਕੌਮੀ ਸਥਿਤੀ ਅਤੇ ਜਿਹੜੇ ਆਜ਼ਾਦੀ ਪਸੰਦ ਸਿੱਖ ਸੀ ਚਾਹੇ ਉਦੋਂ ਚਾਹੇ ਅੱਜ ਉਹਨਾਂ ਦੀ ਉਹਨਾਂ ਸਥਿਤੀਆਂ ਵੱਲ ਜਿਹੜਾ ਨਜ਼ਰੀਆ ਸੀ ਜਿਹੜੀ ਪਹੁੰਚ ਸੀ ਉਹ ਲਗਭਗ ਥੋੜ੍ਹੇ ਜਿਹੇ ਫਰਕ ਨਾਲ ਇੱਕ ਹੀ ਹੈ। ਸਾਡੀਆਂ ਸਥਿਤੀਆਂ ਵੀ ਉਹੀ ਨੇ ਅਤੇ ਸਾਡਾ ਨਜ਼ਰੀਆ ਵੀ 78-79 ਤੋਂ ਲੈ ਕੇ ਹੁਣ ਤੱਕ ਉਹੀ ਚੱਲਦਾ ਆ ਰਿਹਾ ਉਹਨਾਂ ਨੂੰ ਐਡਰੈਸ ਕਰਨ ਲਈ ਉਹ ਚੈਲੰਜਸ ਨੂੰ ਦਾ ਮੁਕਾਬਲਾ ਕਰਨ ਲਈ। ਜਿਹੜਾ ਉਹਨਾਂ ਦਾ ਮੇਨ ਜਿਹੜੀ ਉਹਨਾਂ ਨੇ ਉਸ ਦਿਨ ਸਪੀਚ ਦਿੱਤੀ ਹੈ ਐਨੂਅਲ ਆਪਣੇ ਫਸਟ ਐਨੂਅਲ ਦਲ ਖਾਲਸਾ ਕਾਨਫਰੰਸ ਦੇ ਵਿੱਚ ਸ਼ੁਰੂਆਤ ਦੇ ਵਿੱਚ ਉਹਨਾਂ ਨੇ ਜਿਹੜਾ ਦਲ ਖਾਲਸਾ ਦਾ ਇਤਿਹਾਸਕ ਪਿਛੋਕੜ ਸੀ 1734 ਵਾਲਾ ਦਲ ਖਾਲਸਾ ਜਦੋਂ ਸਾਰੇ ਮਿਸਲਾਂ ਨੇ ਮਿਲ ਕੇ ਦਲ ਖਾਲਸਾ ਬਣਾਇਆ ਉਹਦਾ ਬੜਾ ਵੇਰਵਾ ਦਿੱਤਾ। ਮਹਾਰਾਜਾ ਰਣਜੀਤ ਸਿੰਘ ਦਾ ਸਮਾਂ, ਬਾਬਾ ਬੰਦਾ ਬਹਾਦਰ ਦਾ ਰਾਜਕਾਲ ਦਾ ਸਮਾਂ, ਉਹਨਾਂ ਨੇ ਸਾਰੀਆਂ ਗੱਲਾਂ ਕੀਤੀਆਂ। ਫਿਰ ਗੁਰਦੁਆਰਾ ਸੁਧਾਰ ਮੂਵਮੈਂਟ ਦੀ ਗੱਲ ਕੀਤੀ, ਭਾਰਤ ਪਾਕ ਵੰਡ ਜਦੋਂ ਹੋਈ 1947 ਦੇ ਵਿੱਚ ਉਸ ਵੇਲੇ ਦੀ ਗੱਲ ਕੀਤੀ, ਕਿਵੇਂ ਸਿੱਖਾਂ ਨੇ ਉਹ ਆਪਣੀ ਜਿਹੜੀ ਉਹ ਇੱਕ ਬਾਦਸ਼ਾਹੀ ਸੀ, ਆਪਣਾ ਜਿਹੜਾ ਮੁਲਕ ਸੀ ਉਹ ਉਸ ਨੂੰ ਲੈਂਦੇ ਹੋਏ ਖੁੰਝ ਗਏ, ਉਹ ਵੀ ਉਹਨਾਂ ਨੇ ਉਹਦੇ ਵਿੱਚ ਜ਼ਿਕਰ ਕੀਤਾ। ਅਤੇ ਚਲਦੇ ਚਲਦੇ ਜਦੋਂ ਉਹ ਆਪਣੇ ਜਿਹੜਾ ਉਹਨਾਂ ਦਾ ਆਪਣਾ ਉਸ ਵੇਲੇ ਦਾ ਦਲ ਖਾਲਸਾ ਦਾ ਜਿਹੜੀ ਪ੍ਰੈਜ਼ੈਂਟ ਅਵਤਾਰ ਸੀ ਦਲ ਖਾਲਸਾ ਦਾ ਜਿਹੜਾ 1978 ਦੇ ਵਿੱਚ ਜਿਹੜਾ ਉਹਨਾਂ ਨੇ ਖੁਦ ਆਪਣੇ ਭਾਈ ਹਰਸਿਮਰਨ ਸਿੰਘ ਅਤੇ ਦੂਜੇ ਸਾਥੀਆਂ ਨਾਲ ਮਿਲ ਕੇ ਜਿਹੜਾ ਜਿਹਨੂੰ ਹੋਂਦ ਵਿੱਚ ਲਿਆਂਦਾ ਸੀ, ਜਦੋਂ ਉੱਥੋਂ ਤੱਕ ਉਹ ਆਉਂਦੇ ਨੇ ਤਾਂ ਆਪਣੀ ਗੱਲ ਕਰਦੇ ਨੇ। ਅਨੰਦਪੁਰ ਸਾਹਿਬ ਰੈਜ਼ੋਲਿਊਸ਼ਨ ਦੀ ਗੱਲ ਕੀਤੀ, ਵੱਧ ਅਧਿਕਾਰਾਂ ਦੀ ਗੱਲ ਕੀਤੀ, ਜਿਹੜੀ ਹੁਣ ਵੀ ਬਹੁਤ ਸਾਰੇ ਆਪਣੀਆਂ ਸਿੱਖ ਜਥੇਬੰਦੀਆਂ ਅਜੇ ਵੀ ਉਸ ਬਾਰੇ ਗੱਲ ਕਰਦੀਆਂ ਨੇ। ਤਾਂ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਜਿਹੜਾ ਪਹਿਲੇ ਅਜਲਾਸ ਦੇ ਵਿੱਚ ਦਲ ਖਾਲਸਾ ਨੇ ਆਪਣੇ ਟੀਚੇ ਮਿੱਥੇ ਸੀ ਉਹ ਪੰਜ ਉਹਨਾਂ ਨੇ ਪੰਜ ਪੁਆਇੰਟਸ ਦੇ ਵਿੱਚ ਦਿੱਤੇ ਨੇ। ਕੰਪਲੀਟ ਸੋਵਰੈਨਿਟੀ, ਮੁਕੰਮਲ ਪ੍ਰਭੂਸੱਤਾ ਸੰਪੰਨ ਰਾਜ ਲਈ ਲੜਨਾ, ਦੂਜੀਆਂ ਕੌਮਾਂ ਜਿਹੜੀਆਂ ਸਟਰਗਲ ਕਰ ਰਹੀਆਂ ਨੇ ਹਿੰਦੁਸਤਾਨ ਦੇ ਵਿੱਚ ਉਹਨਾਂ ਨਾਲ ਰਿਸ਼ਤੇ ਅਤੇ ਸਾਂਝ ਬਣਾਉਣੀ, ਜਿਹੜਾ ਸਿੱਖਾਂ ਦਾ ਆਰਥਿਕ ਸ਼ੋਸ਼ਣ ਹੋ ਰਿਹਾ ਉਹਦੇ ਖਿਲਾਫ ਲੜਨਾ, ਸਿੱਖਾਂ ਅੰਦਰ ਧਾਰਮਿਕ ਚੇਤਨਤਾ ਜਾਗਰੂਕਤਾ ਪੈਦਾ ਕਰਨੀ, ਅਤੇ ਜਿਹੜਾ ਨਕਲੀ ਗੁਰੂ ਡੰਮ ਹੈ ਉਹਦਾ ਹਰ ਤਰੀਕੇ ਨਾਲ ਟਾਕਰਾ ਕਰਨਾ, ਮੁਕਾਬਲਾ ਕਰਨਾ। ਔਰ ਮੈਂ ਦੇਖਦਾ ਕਿ ਇਹ 79 ਦੇ ਵਿੱਚ ਉਹਨਾਂ ਨੇ ਪੰਜ ਜਿਹੜੇ ਨਿਸ਼ਾਨੇ ਪਾਰਟੀ ਵੱਲੋਂ ਮਿੱਥੇ ਸੀ, ਹੁਣ ਵੀ ਅਸੀਂ ਉਸੇ 'ਤੇ ਹੀ ਔਰ ਤਕਰੀਬਨ ਬਹੁਤ ਸਾਰੀਆਂ ਸੰਸਥਾਵਾਂ ਇਸੇ ਹੀ ਇਹਦੇ ਆਲੇ ਦੁਆਲੇ ਥੋੜ੍ਹੇ ਫਰਕ ਦੇ ਨਾਲ ਸੰਘਰਸ਼ ਕਰਦੇ ਆ ਰਹੇ ਹਾਂ। ਉਹਨਾਂ ਨੇ ਉਦੋਂ ਦੇ ਹਾਲਾਤਾਂ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਚਾਰ ਤਰ੍ਹਾਂ ਦੇ ਸਿੱਖ ਨੌਜਵਾਨ ਅੱਜ ਪੰਜਾਬ ਦੇ ਵਿੱਚ ਨੇ। ਉਹਨਾਂ ਨੇ ਸ਼ਾਇਦ ਇਕਬਾਲ ਦੀ ਜਿਹੜੀ ਹੈ ਉਹਦੇ ਬੋਲਾਂ ਨੂੰ ਕੋਟ ਕਰਦੇ ਹੋਏ ਕਿਹਾ, ਮੁਹੱਬਤ ਮੁਝੇ ਉਨ ਜਵਾਨੋਂ ਸੇ ਹੈ ਸਿਤਾਰੋਂ ਪੇ ਜੋ ਡਾਲਤੇ ਹੈ ਕਾਮੰਤ।
ਵੀ ਜਿਹੜੀ ਨੌਜਵਾਨਾਂ ਦੀ ਸ਼ਕਤੀ ਹੈ ਨਾ, ਪਾਵਰ ਹੈ, ਉਹ ਵੱਡੇ ਵੱਡੇ ਤੂਫਾਨਾਂ ਦਾ ਵੀ ਮੁਕਾਬਲਾ ਕਰ ਲੈਂਦੀ ਹੈ। ਤੇ ਜਦੋਂ ਉਹ ਚਾਰ ਤਰ੍ਹਾਂ ਦੇ ਨੌਜਵਾਨਾਂ ਦਾ ਜ਼ਿਕਰ ਕਰਦੇ ਨੇ ਨਾ, ਚਾਰ ਸੈਕਸ਼ਨਸ ਨੇ ਜਿਹੜੇ 79 ਦੀਆਂ ਗੱਲਾਂ ਨੇ ਜਿਹੜੀਆਂ ਉਹ ਲਿਖ ਰਹੇ ਨੇ, ਉਦੋਂ ਮੇਰੇ ਖਿਆਲ ਆ ਕਿ ਸਾਡੇ ਵਿੱਚੋਂ ਕੋਈ ਵੀ ਨਹੀਂ ਸੀ ਜਿਹੜਾ ਉਸ ਵੇਲੇ ਇੰਨਾ ਚੇਤਨ ਤੇ ਇੰਨਾ ਸਰਗਰਮ ਹੋਵੇ। ਔਰ ਵੈਸੇ ਵੀ ਪੋਲੀਟੀਕਲੀ ਵੀ ਸੰਘਰਸ਼ ਵਾਈਜ਼ ਵੀ ਜਿਹੜੇ ਅੱਜ ਸਾਡੇ ਨਾਇਕ ਨੇ ਉਹਨਾਂ ਵਿੱਚੋਂ ਵੀ ਬਹੁਤ ਸਾਰੇ ਨਾਇਕ ਜਿਹੜੇ ਨੇ ਉਹ 82-83 ਤੋਂ ਬਾਅਦ ਆਏ ਨੇ ਜਾਂ ਬਹੁਤਾਂਤ 84 ਤੋਂ ਬਾਅਦ ਆਏ। ਉਹ ਕਹਿੰਦੇ ਨੇ ਕਿ ਇੱਕ ਉਹ ਨੇ ਜਿਹੜੇ ਹਿੰਦੂ ਡੰਮ ਦੇ ਵਿੱਚ ਸਿੱਖ ਨੇ, ਬਟ ਹਿੰਦੂ ਡੰਮ ਦੇ ਵਿੱਚ ਉਹਨਾਂ ਦਾ ਇਨਫਲੂਐਂਸ ਧਾਰਨ ਕਰਕੇ ਖਪਤ ਹੋ ਚੁੱਕੇ ਨੇ। ਫਿਰ ਦੂਜੇ ਉਹ ਨੇ ਜਿਹੜੇ ਮਾਰਕਸਿਸਟ ਅਪਰੋਚ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਖਰਚ ਹੋ ਚੁੱਕੇ ਨੇ, ਔਰ ਉਹ ਮਾਰਕਸਿਜ਼ਮ ਤੇ ਲੈਨਿਜ਼ਮ ਦੇ ਕਲਰਡ ਗਲਾਸਿਸ ਤੋਂ ਗੁਰੂ ਨਾਨਕ ਤੇ ਸਿੱਖੀ ਨੂੰ ਦੇਖਦੇ ਨੇ, ਉਹਦੀ ਵਿਆਖਿਆ ਕਰਦੇ ਨੇ। ਫਿਰ ਉਹ ਕਹਿੰਦੇ ਨੇ ਤੀਸਰੇ ਉਹ ਨੇ ਜਿਹੜੇ ਰਹਿਤ ਮਰਿਆਦਾ ਨੂੰ ਤੇ ਫੋਲੋ ਕਰਦੇ ਨੇ, ਸਿੱਖ ਆਰਗਨਾਈਜੇਸ਼ਨ ਦੇ ਵਿੱਚ ਵੀ ਹੈਗੇ ਨੇ, ਸਿੱਖੀ ਵਿੱਚ ਵੀ ਹੈਗੇ ਨੇ, ਬਟ ਉਹ ਜਿਹੜੀਆਂ ਗਵਰਨਮੈਂਟਸ ਪਾਵਰ 'ਚ ਹੁੰਦੀਆਂ ਨੇ ਨਾ, ਜਿਹੜੀ ਸੱਤਾ ਦੇ ਵਿੱਚ ਜਿਹੜੀਆਂ ਹਕੂਮਤਾਂ ਹੁੰਦੀਆਂ ਨੇ, ਉਹਨਾਂ ਤੋਂ ਬਾਹਰ ਨਹੀਂ ਜਾਂਦੇ, ਉਹਨਾਂ ਦੇ ਅੰਦਰ ਅੰਦਰ ਰਹਿੰਦੇ ਨੇ, ਔਰ ਉਹਨਾਂ ਦੀ ਖੁਸ਼ ਜਿਹੜੀ ਉਹਨਾਂ ਦੀ ਜਿਹੜੀ ਸਰਕਾਰ ਸੱਤਾਧਾਰੀ ਜਿਹੜੇ ਲੋਕ ਹੁੰਦੇ ਨੇ ਨਾ, ਉਹਨਾਂ ਦੀ ਖੁਸ਼ੀ ਲੈਣ ਦੇ ਵਿੱਚ ਹੀ ਉਹ ਆਪਣਾ ਭਲਾ ਸਮਝਦੇ ਨੇ। ਤੀਸਰੇ ਉਹ ਨੇ। ਤੇ ਚੌਥੇ ਉਹ ਨੇ ਜਿਹੜੇ ਦੁਸ਼ਮਣ ਨੂੰ ਪਛਾਣਦੇ ਨੇ, ਉਹਨੂੰ ਰੈਕੋਗਨਾਈਜ਼ਡ ਕਰਦੇ ਨੇ, ਤੇ ਫਿਰ ਉਹਦੀਆਂ ਉਹਨੂੰ ਉਹਦੇ ਉਹਦੇ ਡੈਨ ਵਿੱਚ ਜਾ ਕੇ, ਉਹਦੇ ਘਰ ਵਿੱਚ ਜਾ ਕੇ ਚੈਲੰਜ ਕਰਕੇ ਆਉਂਦੇ ਨੇ, ਉਹ ਚੌਥੇ ਉਹ ਨੇ। ਜਿਹੜੇ ਖਾਲਸਾ ਪਰਚਮ ਨੂੰ ਸਟੇਟ ਪੋਲੀਟਿਕਸ ਦੇ ਉੱਤੇ ਲਹਿਰਾਉਣ ਲਈ ਉਤਾਵਲੇ ਨੇ, ਇਹ ਚੌਥੇ ਨੇ। ਜਿਹੜੇ ਟੋਟਲ ਤਰੀਕੇ ਦੇ ਨਾਲ ਗਾਂਧੀ ਮੋਡ ਆਫ ਸੱਤਿਆਗ੍ਰਹਿ ਨੂੰ ਰਿਜੈਕਟ ਕਰਦੇ ਨੇ, ਡਿਸਐਸੋਸੀਏਟ ਕਰਦੇ ਨੇ ਗਾਂਧੀਅਨ ਮੋਡ ਆਫ ਸੱਤਿਆਗ੍ਰਹਿ ਨੂੰ, ਇਹ 79 ਦੀਆਂ ਜਿਸ ਤਰ੍ਹਾਂ ਉਹ ਲਿਖ ਰਹੇ ਨੇ। ਤੇ ਜਿਹੜੇ ਆਪਣੀ ਸਟਰਗਲ ਨੂੰ ਇੰਟਰਨੈਸ਼ਨਲ ਸਫੇਅਰ ਤੇ ਜਾ ਕੇ ਲੜਨਾ ਚਾਹੁੰਦੇ ਨੇ, ਉੱਥੇ ਤੱਕ ਲੈ ਕੇ ਜਾਣਾ ਚਾਹੁੰਦੇ ਨੇ। ਉਹ ਕਹਿੰਦੇ ਨੇ ਕਿ ਆਪਣੇ ਆਪ ਨੂੰ ਉਹਦੇ ਵਿੱਚ ਗਿਣਦੇ ਹੋਏ ਕਹਿੰਦੇ ਨੇ ਕਿ ਇਹ ਜਿਹੜਾ ਚੌਥਾ ਵਰਗ ਹੈ ਨੌਜਵਾਨਾਂ ਦਾ, ਇਹ ਸੰਘਰਸ਼ ਤੇ ਕਰ ਹੀ ਰਿਹਾ, ਦੁਸ਼ਮਣ ਨੂੰ ਵੀ ਪਹਿਚਾਣਦਾ, ਬਟ ਇਹ ਜਿਹੜੀਆਂ ਹੋਰ ਇੰਟਰਨੈਸ਼ਨਲ ਲੈਵਲ ਤੇ ਜਿਹੜੀਆਂ ਜਿੱਥੇ ਜਿੱਥੇ ਯੂਥ ਸਟਰਗਲ ਕਰ ਰਿਹਾ, ਰੈਵੋਲਿਊਸ਼ਨ ਲਿਆ ਰਿਹਾ, ਉਹਦੇ ਨਾਲ ਆਪਣੀ ਇੱਕ ਸਾਂਝ ਵੀ ਬਣਾਉਣ ਲਈ ਉਤਾਵਲੇ ਨੇ। ਇਹਦੇ ਵਿੱਚ ਜ਼ਿਕਰ ਕਰਦੇ ਨੇ ਜਿਹੜੇ ਇਰਾਨ ਦੇ ਵਿੱਚ ਰੈਵੋਲਿਊਸ਼ਨ ਆਇਆ, ਜਿਹੜਾ ਜਿਹੜਾ ਯੂਥ ਦਾ ਉਹਦੇ 'ਚ ਰੋਲ ਹੈ, ਉਹਨਾਂ ਨੇ ਇਹਦੇ 'ਚ ਜ਼ਿਕਰ ਕੀਤਾ। ਉਹਨਾਂ ਨੇ ਨਾਗਾਲੈਂਡ, ਮੀਜ਼ੋਰਮ, ਕਸ਼ਮੀਰ, ਅਫਗਾਨਿਸਤਾਨ, ਪੈਲਸਟਾਈਨ, ਆਇਰਲੈਂਡ, ਖੁਰਦਿਸਤਾਨ, ਜਿਹੜੇ ਆਪਣੇ ਹੱਕਾਂ ਲਈ ਆਜ਼ਾਦੀ ਦੀ ਲੜਾਈ ਲੜ ਰਹੇ ਨੇ, ਉਹਨਾਂ ਦੀ ਮੂਵਮੈਂਟ ਨੂੰ ਐਕਨੋਲਜ ਵੀ ਕੀਤਾ।
ਉਹ ਕਹਿੰਦੇ ਨੇ ਕਿ ਜਿਹੜੀ ਸਕਸੈਸ ਹੈ ਇਸਲਾਮਿਕ ਰੈਵੋਲੂਸ਼ਨ ਦੀ ਇਰਾਨ ਦੇ ਵਿੱਚ ਮਾਡਰਨ ਟਾਈਮਸ, ਅਤੇ ਜਿਹੜੀ ਸਟਰਗਲ ਹੈ ਅਫਗਾਨਿਸਤਾਨ ਦੀ ਅਗੇਂਸਟ ਦੀ ਰਸ਼ੀਅਨ ਡੋਮੀਨੈਂਸ, ਇਹ ਇੱਕ ਵੱਡੇ ਬਦਲਾਅ ਵਾਲੇ ਪਾਸੇ ਜਾ ਰਹੀ ਹੈ, ਵੱਡੇ ਬਦਲਾਅ ਦੇ ਸੰਕੇਤ ਦੇ ਰਹੀ ਹੈ। ਉਹ ਗਾਜ਼ਾ, ਗੋਲਨ ਹਾਈਟਸ ਅਤੇ ਜਿਹੜੀ ਇਜ਼ਰਾਈਲ ਦੀਆਂ ਆਕਿਊਪਾਈਡ ਉਹਨਾਂ ਦੀਆਂ ਥਾਵਾਂ ਨੇ ਨਾ, ਜਿੱਥੇ ਪੈਲਸਟਾਈਨ ਲੰਮੇ ਸਮੇਂ ਤੋਂ ਲੜ ਰਹੇ ਨੇ, ਔਰ ਖਾਸ ਤੌਰ 'ਤੇ ਜਦੋਂ ਭਾਅ ਜੀ ਗਜਿੰਦਰ ਸਿੰਘ ਹੁਣੀ ਸਰਗਰਮ ਹੋਏ ਨੇ, ਤਾਂ ਉਦੋਂ ਪੈਲਸਟਾਈਨ ਦੀ ਮੂਵਮੈਂਟ ਬਹੁਤ ਸਿਖਰਾਂ 'ਤੇ ਸੀ, ਔਰ ਇਹੀ ਇੱਕ ਮੂਵਮੈਂਟ ਸੀ ਜਿਹੜੀ ਬਹੁਤ ਸਿਖਰਾਂ 'ਤੇ। ਈਵਨ ਮੈਨੂੰ ਵੀ ਪਤਾ ਕਿ ਜਦੋਂ ਮੈਂ ਕਾਲਜ 'ਚ ਪੜ੍ਹਦਾ ਸੀ, ਮੈਂ ਇਸ ਮੂਵਮੈਂਟ ਨੂੰ ਵੇਖ ਕੇ ਬਹੁਤ ਪ੍ਰਭਾਵਿਤ ਹੁੰਦਾ ਸੀ, ਇਹਨਾਂ ਦੀਆਂ ਨਿਊਜ਼ ਬਹੁਤ ਪੜ੍ਹਦਾ ਸੀ। ਉਦੋਂ ਯਾਸਰ ਅਰਾਫਤ ਇਹਨਾਂ ਦਾ ਮੇਨ ਲੀਡਰ ਹੁੰਦਾ ਸੀ, ਫਤਿਹ ਗਰੁੱਪ ਹੁੰਦਾ ਸੀ ਉਹਦਾ, ਅਤੇ ਉਹ ਬਾਅਦ ਵਿੱਚ PLO ਦਾ ਚੇਅਰਮੈਨ ਬਣਿਆ, ਜਦੋਂ ਸਾਰੀਆਂ ਜਥੇਬੰਦੀਆਂ ਨੇ ਰਲ ਕੇ ਇੱਕ PLO ਬਣਾਈ। ਉਹਦੇ ਦੇ ਬਾਰੇ ਉਹ ਕਹਿੰਦੇ ਨੇ, ਦੇਖੋ ਅੱਜ ਜਦੋਂ ਹਮਾਸ ਦੇ ਇੱਕ ਐਕਸ਼ਨ ਤੋਂ ਬਾਅਦ ਇਜ਼ਰਾਈਲ ਪੈਲਸਟਾਈਨ ਦੇ ਵਿੱਚ ਜੈਨੋਸਾਈਡ ਕਰ ਰਿਹਾ, ਬੱਚਿਆਂ ਤੱਕ ਨੂੰ ਮਾਰ ਰਿਹਾ, ਔਰ ਪੂਰੀ ਤਬਾਹੀ ਮਚਾਈ ਹੋਈ ਹੈ, ਔਰ ਸਾਰੀ ਦੁਨੀਆ ਉਹਨੂੰ ਇਹ ਕਹਿ ਰਹੀ ਹੈ ਕਿ ਜਿਹੜਾ ਸਲਿਊਸ਼ਨ ਹੈ ਇਸ ਵੇਲੇ ਇਜ਼ਰਾਈਲ ਪੈਲਸਟਾਈਨ ਦੀ ਫਾਈਟ ਦਾ, ਉਹ ਹੈਗਾ ਟੂ ਨੇਸ਼ਨ ਸਲਿਊਸ਼ਨ, ਟੂ ਕੰਟਰੀ ਸਲਿਊਸ਼ਨ, ਅੱਜ ਸਾਰੀ ਦੁਨੀਆ ਕਹਿ ਰਹੀ ਹੈ। ਦੇਖੋ ਇਹਨਾਂ ਨੇ ਉਦੋਂ ਵੀ ਲਿਖਿਆ ਕਿ ਜਿਹੜੀ ਸੋਵਰੈਨਿਟੀ ਹੈ ਪੈਲਸਟਾਈਨ ਨੂੰ ਮਿਲੇ, ਉਹਨਾਂ ਦੀ ਸਟੇਟਹੁੱਡ ਬਹਾਲ ਹੋਵੇ ਉਹਨਾਂ ਨੂੰ ਮਿਲੇ, ਅਤੇ ਇਹਦੇ ਨਾਲ ਨਾਲ ਜਿਹੜੇ ਅਰਬ ਨੇ ਉਹ ਵੀ ਹੁਣ ਇਸ ਹਕੀਕਤ ਨੂੰ ਮੰਨਣ ਕਿ ਉਹ ਇਜ਼ਰਾਈਲ ਦੀ ਹੋਂਦ ਨੂੰ ਪ੍ਰਵਾਨ ਕਰਨ। 79 'ਚ ਵੀ ਉਹ ਲਿਖ ਰਹੇ ਨੇ, ਅੱਜ ਵੀ ਦੁਨੀਆ ਇਹੀ ਕਹਿ ਰਹੀ ਹੈ। ਖਾਲਿਸਤਾਨ ਦੀ ਗੱਲ ਨੂੰ ਆਪਣੀ ਗੱਲ ਨੂੰ ਦੁਹਰਾਉਂਦੇ ਹੋਏ, ਅੱਗੇ ਤੋਰਦੇ ਹੋਏ ਉਹ ਕਹਿੰਦੇ ਨੇ ਕਿ ਜਿਹੜਾ ਇਸ ਖਿੱਤੇ ਦੇ ਵਿੱਚ ਖਾਲਿਸਤਾਨ ਹੈ, ਉਹ ਪੀਸ ਅਤੇ ਗੁੱਡਵਿਲ ਬਣੇਗਾ ਇੰਡੀਆ ਅਤੇ ਪਾਕਿਸਤਾਨ ਦੇ ਵਿੱਚ। ਇੱਕ ਬਵਰ ਸਟੇਟ ਦੀ ਗੱਲ ਕੀਤੀ ਗਈ, ਉਸ ਢੰਗ ਦੇ ਨਾਲ ਇਹ ਗੱਲ ਕੀਤੀ ਗਈ ਕਿ ਪਾਕਿਸਤਾਨ ਅਤੇ ਇੰਡੀਆ ਦੇ ਵਿੱਚ ਇੱਕ ਪੀਸ ਅਤੇ ਗੁੱਡਵਿਲ ਦਾ ਜਾਮਨ ਬਣੇਗਾ। ਖਾਲਸੇ ਨੂੰ ਵੰਗਾਰ ਕੇ ਕਹਿ ਰਹੇ ਨੇ, ਖਾਲਸਾ ਜੀ ਤੁਸੀਂ ਦੁਨੀਆ ਦੇ ਜਿੱਥੇ ਜਿੱਥੇ ਵੀ ਬੈਠੇ ਹੋ ਉੱਠੋ, ਇੱਕ ਜ਼ੋਰਦਾਰ ਤਰੀਕੇ ਦੇ ਨਾਲ ਆਪਾਂ ਸੰਘਰਸ਼ ਦੀ ਡਿਮੋਨਸਟ੍ਰੇਸ਼ਨ ਕਰੀਏ, ਸਟਰਗਲ ਦੀ ਦਾ ਆਗਾਜ਼ ਕਰੀਏ। ਉਸ ਖਿੱਤੇ ਦੇ ਆਗਾਜ਼ ਕਰੀਏ ਜਿਹੜੀ ਗੁਰੂ ਸਾਹਿਬ ਦੀ ਵਰਸੋਈ ਹੋਈ ਸਰਜ਼ਮੀਨ ਹੈ, ਜਿੱਥੇ ਹਰ ਸਵੇਰ ਜਪਜੀ ਦੀਆਂ ਧੁਨਾਂ ਨਾਲ ਸ਼ੁਰੂ ਹੋਵੇ ਅਤੇ ਹਰ ਸ਼ਾਮ ਰਹਿ ਰਸ ਦੀਆਂ ਧੁਨਾਂ ਨਾਲ ਉਹਦੀ ਸਮਾਪਤੀ ਹੋਵੇ। ਇਸ ਢੰਗ ਦੇ ਨਾਲ ਉਹ ਆਪਣੀ ਗੱਲ, ਇਸ ਆਪਣੇ ਮੈਂ ਬਹੁਤ ਸ਼ੋਰਟ 'ਚ ਉਹਨਾਂ ਦੀ ਜਿਹੜੀ ਗੱਲ ਹੈ ਤੁਹਾਨੂੰ ਦੱਸੀ ਹੈ। ਪੁਰਾਣਾ ਡਾਕੂਮੈਂਟ ਸੀਗਾ ਅਤੇ ਮੈਂ ਉਸ ਨੂੰ, ਉਹਨਾਂ ਦੀ ਸਪਿਰਿਟ ਨੂੰ ਤੁਹਾਡੇ ਨਾਲ ਸਾਂਝਾ ਕੀਤਾ, ਅਤੇ ਮੈਂ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਜਿਹੜੀ ਆਜ਼ਾਦੀ ਦਾ ਰਾਹ ਹੈ ਉਹ ਲੰਮੇਰਾ ਹੈ, ਲੰਮਾ ਹੋ ਗਿਆ, ਕਈ ਵਾਰ ਬਹੁਤ ਛੇਤੀ ਵੀ ਆਜ਼ਾਦੀ ਮਿਲ ਜਾਂਦੀ ਹੈ, ਕਈ ਵਾਰ ਲਹਿਰਾਂ ਜਿਹੜੀਆਂ ਨੇ, ਮੂਵਮੈਂਟਸ ਜਿਹੜੀਆਂ ਨੇ ਲੰਮੀਆਂ ਚੱਲਦੀਆਂ ਨੇ, ਔਰ ਕਈ ਵਾਰੀ ਬਹੁਤ ਲੰਮੇ ਸਮੇਂ ਤੱਕ ਸਾਨੂੰ ਉਹਨਾਂ ਦੇ ਵਿੱਚ ਮਤਲਬ ਆਪਣੀ ਜਿਹੜਾ ਯੋਗਦਾਨ ਹੈ, ਆਪਣੀ ਜਿਹੜੀ ਇਨਵੋਲਵਮੈਂਟ ਹੈ ਉਹ ਰੱਖਣੀ ਪੈਂਦੀ ਹੈ, ਔਰ ਕਈ ਵਾਰੀ, ਔਰ ਜਦੋਂ ਕੋਈ ਸੰਘਰਸ਼ ਖਾਸ ਤੌਰ 'ਤੇ ਆਜ਼ਾਦੀ ਦਾ ਸੰਘਰਸ਼ ਲੰਮਾ ਪੈ ਜਾਂਦਾ ਹੈ ਅਤੇ ਕਈ ਵਾਰ ਬਹੁਤ ਸਾਰੇ ਜਿਹੜੇ ਪਲੇਅਰਸ ਹੁੰਦੇ ਨੇ ਉਹ ਨਿਰਾਸ਼ਤਾ 'ਚ ਵੀ ਆ ਜਾਂਦੇ ਨੇ, ਔਰ ਉਹ ਨਿਰਾਸ਼ ਹੋ ਕੇ ਹੋਰਨਾਂ ਪਾਸਿਆਂ ਵੱਲ ਵੀ ਤੁਰ ਪੈਂਦੇ ਨੇ।
ਅੱਜ ਜਿਹੜਾ ਸਮਾਂ, ਕਿਉਂਕਿ ਇਹ 79 ਦਾ ਜਿਹੜਾ ਡਾਕੂਮੈਂਟ ਹੈ, ਮੈਂ ਉਹਨੂੰ ਅੱਜ ਦੇ ਸਮੇਂ ਨਾਲ ਤੁਹਾਨੂੰ ਕੋਰਲੇਟ ਕਰਕੇ ਆਪਣੀ ਗੱਲ ਖਤਮ ਕਰਾਂਗਾ। ਜਿਹੜਾ ਅੱਜ ਸਮਾਂ ਉਹ ਕਲੀਅਰ ਕੱਟ ਸਾਡੇ ਲਈ ਚੈਲੰਜਸ ਦਾ ਸਮਾਂ। ਬਹੁਤ ਬੁਰੇ ਤਰੀਕੇ ਦੇ ਨਾਲ ਸਾਡੀ ਜਿਹੜੀ ਤਾਕਤ ਹੈ ਨਾ ਸਿੱਖਾਂ ਦੀ, ਉਹ ਵੰਡੀ ਹੋਈ ਹੈ। ਡਿਫਿਕਲਟ ਟਾਈਮ ਹੈ, ਚੈਲੰਜਸ ਵੀ ਬਹੁਤ ਨੇ, ਬਟ ਇਹੀ ਸਮਾਂ ਜਿਹੜਾ ਹੁੰਦਾ ਉਹ ਅਪਰਚੁਨਿਟੀਜ਼ ਦਾ ਵੀ ਹੁੰਦਾ, ਮੌਕਿਆਂ ਦਾ ਵੀ ਹੁੰਦਾ। ਜਦੋਂ ਦੁਨੀਆ ਦੇ ਵਿੱਚ ਇੱਕ ਸਿੱਖਾਂ ਦੀ, ਸਿੱਖ ਐਕਟੀਵਿਜ਼ਮ ਦੀ, ਖਾਲਿਸਤਾਨ ਦੀ ਗੱਲ ਚੱਲ ਰਹੀ ਹੋਵੇ, ਤੇ ਉਹ ਫਿਰ ਜਿੱਥੇ ਚੈਲੰਜਸ ਹੁੰਦੀਆਂ ਕਿ ਅਸੀਂ ਉਸਨੂੰ ਸਸਟੇਨ ਕਿਵੇਂ ਕਰਨਾ, ਉਹਨੂੰ ਮੇਨਟੇਨ ਕਿਵੇਂ ਕਰਨਾ, ਅੱਗੇ ਕਿਵੇਂ ਲੈ ਕੇ ਜਾਣਾ, ਤੇ ਉਸ ਵੇਲੇ ਮੌਕੇ ਵੀ ਹੁੰਦੇ ਨੇ ਕਿ ਤੁਸੀਂ ਆਪ ਜਦੋਂ ਤੁਹਾਨੂੰ ਦੁਨੀਆ ਸਪੇਸ ਦੇ ਰਹੀ ਹੋਵੇ, ਤੁਹਾਨੂੰ ਡਿਸਕਸ ਕਰ ਰਹੀ ਹੋਵੇ, ਤੇ ਤੁਸੀਂ ਆਪਣੀ ਮੂਵਮੈਂਟ ਨੂੰ ਕਾਮਯਾਬੀ ਵੱਲ, ਮੰਜ਼ਿਲ ਵੱਲ ਕਿਵੇਂ ਲੈ ਕੇ ਜਾਣਾ। ਦੁਨੀਆ ਗੱਲ ਕਰ ਰਹੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਇਹਦੇ ਤੋਂ ਬਹੁਤ ਜ਼ਿਆਦਾ ਆਸ ਅੱਜ ਦੀ ਘੜੀ 'ਤੇ ਲਾ ਕੇ ਬਹਿਣਾ, ਇਹ ਵੀ ਆਪਣੇ ਆਪ ਨੂੰ ਕਿਸੇ ਟ੍ਰੈਪ ਦੇ ਵਿੱਚ ਲੈ ਕੇ ਜਾਣਾ ਹੋਏਗਾ। ਭਾਈ ਹਰਦੀਪ ਸਿੰਘ ਨਿੱਜਰ ਦੇ ਮਰਡਰ ਤੋਂ ਬਾਅਦ ਬਹੁਤ ਜਿਹੜੀ ਹੈ ਇੰਟਰਨੈਸ਼ਨਲ ਮੀਡੀਆ ਦੇ ਵਿੱਚ ਅਤੇ ਡਿਪਲੋਮੈਸੀ ਦੇ ਲੈਵਲ 'ਤੇ ਵੀ ਸਿੱਖ ਐਕਟੀਵਿਜ਼ਮ ਦੀ ਗੱਲ ਹੋਈ ਹੈ, ਖਾਲਿਸਤਾਨ ਦੀ ਗੱਲ ਹੋਈ ਹੈ। ਪਰਸੋਂ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ UN 'ਚ ਬੋਲ ਕੇ ਆਏ, ਉਹਨਾਂ ਨੇ ਫਿਰ ਕਸ਼ਮੀਰ ਦੀ ਗੱਲ ਕੀਤੀ ਹੈ। ਉਸ ਤੋਂ ਅਗਲੇ ਦਿਨ ਇੰਡੀਆ ਦਾ ਵਿਦੇਸ਼ ਮੰਤਰੀ ਬੋਲਿਆ, ਅਤੇ ਉਹਨੇ ਪਾਕਿਸਤਾਨ ਦੇ ਵਿੱਚ ਜਿਹੜੀ ਜਿੱਥੇ ਜਿੱਥੇ ਡਿਸਟਰਬੈਂਸ ਹੈ ਉਹਨੂੰ ਪਿੰਨ ਪੁਆਇੰਟ ਕਰਕੇ ਪਾਕਿਸਤਾਨ ਨੂੰ ਇੱਕ ਤਰੀਕੇ ਦੇ ਨਾਲ ਜਵਾਬ ਦਿੱਤਾ। ਸੋ ਲੇਕਿਨ ਦੋਨੇ ਕੰਟਰੀਜ਼ ਬੋਲ ਰਹੀਆਂ ਨੇ ਆਪਣੀ ਆਪਣੀ ਪੋਜੀਸ਼ਨਿੰਗ ਦੇ ਨਾਲ। ਸਾਡੀ ਪੋਜੀਸ਼ਨਿੰਗ ਕਿੱਥੇ ਹੈ, ਅਸੀਂ ਕਿੱਥੇ ਖੜ੍ਹੇ ਹਾਂ? ਸਾਨੂੰ ਆਪਣਾ ਜਿਹੜਾ ਰੋਲ ਹੈ ਉਹ ਬਹੁਤ ਡਿਫਾਈਨ ਸ਼ਾਇਦ ਅਸੀਂ ਕੀਤਾ ਹੋਇਆ, ਪਰ ਹੋ ਸਕਦਾ ਕਿ ਜਿਵੇਂ ਹਾਲਾਤ ਬਣ ਗਏ ਸਾਨੂੰ ਰੀਡਿਫਾਈਨ ਵੀ ਕਰਨਾ ਪਵੇ। ਸਾਡੇ ਸਾਹਮਣੇ ਸਵਾਲ ਹੈ ਕਿ ਜਿਸ ਤਰੀਕੇ ਦੇ ਨਾਲ ਸਾਡੇ ਹਾਲਾਤ ਸਾਡੇ ਸਾਹਮਣੇ ਬਣੇ ਨੇ, ਕਿ ਅਸੀਂ ਇਸੇ ਤਰ੍ਹਾਂ ਛੋਟੀਆਂ ਛੋਟੀਆਂ ਰਿਆਇਤਾਂ, ਛੋਟੇ ਛੋਟੇ ਜਿਹੜੀਆਂ ਪ੍ਰਿਵਿਲੇਜਸ ਨੇ, ਪਾਵਰਸ ਨੇ ਜਿਹੜੀਆਂ ਵਿਦਇਨ ਸਿਸਟਮ ਨੇ, ਉੱਥੋਂ ਤੱਕ ਆਪਣੀ ਲੜਾਈ ਨੂੰ ਮਹਿਦੂਦ ਕਰਨਾ, ਨਵੇਂ ਨਵੇਂ ਸਲੋਗਨਸ ਦੇ ਨਾਲ ਸਾਨੂੰ ਸਾਡੇ ਜਿਹੜੀ ਆਜ਼ਾਦੀ ਦੇ ਰਾਹ ਹੈ ਉਹਨੂੰ ਚਾਹੇ ਕੋਈ ਡੀਰੇਲ ਕਰਦਾ, ਜਾਂ ਕੋਈ ਇਹ ਸੋਚ ਨਾਲ ਆਉਂਦਾ ਕਿ ਉਹ ਆਜ਼ਾਦੀ ਤੱਕ ਨਹੀਂ ਲੜ ਸਕਦਾ, ਇਸ ਕਰਕੇ ਉਹ ਆਪਣੇ ਵੱਖਰੇ ਵੱਖਰੇ ਉਹਨਾਂ ਨੇ ਸਲੋਗਨਸ, ਪਲੇਟਫਾਰਮਸ ਕ੍ਰੀਏਟ ਕਰ ਲਏ ਨੇ। ਖੁਦਮੁਖਤਿਆਰੀ ਦੀ ਗੱਲ ਹੁੰਦੀ ਹੈ, ਵੱਧ ਅਧਿਕਾਰਾਂ ਦੀ ਗੱਲ ਹੁੰਦੀ ਹੈ, ਫੈਡਰਲਿਜ਼ਮ ਦੀ ਗੱਲ ਹੁੰਦੀ ਹੈ, ਪਰ ਉਹ 84 ਤੱਕ ਠੀਕ ਸੀ, ਜਦੋਂ ਤੱਕ ਦਰਬਾਰ ਸਾਹਿਬ 'ਤੇ ਹਮਲਾ ਨਹੀਂ ਸੀ ਹੋਇਆ, ਜਦੋਂ ਤੱਕ ਦਰਬਾਰ ਸਾਹਿਬ 'ਤੇ ਅਕਾਲ ਤਖ਼ਤ ਸਾਹਿਬ ਟੈਟੇਰੀ ਨਹੀਂ ਸੀ ਹੋਇਆ, ਉੱਥੋਂ ਤੱਕ ਤਾਂ ਉਹ ਗੱਲ ਚੰਗੀ ਲੱਗਦੀ ਸੀ, ਸੁਣਨ ਨੂੰ ਚੰਗੀ ਲੱਗਦੀ ਸੀ, ਅਤੇ ਲੜਿਆ ਵੀ ਗਿਆ ਉਹਦੇ 'ਤੇ ਧਰਮ ਯੁੱਧ ਮੋਰਚਾ। ਬਟ ਜਿਹੜੇ ਲੋਕ ਕਹਿੰਦੇ ਨੇ ਕਿ 84 ਤੋਂ ਪਹਿਲਾਂ ਦੀ ਜਿਹੜੀ ਲੀਡਰਸ਼ਿਪ ਸੀ, ਖਾਸ ਤੌਰ 'ਤੇ ਸੰਜੇ ਜਰਨੈਲ ਸਿੰਘ ਭਿੰਡਰਾਂਵਾਲੇ, ਉਹਨਾਂ ਨੇ ਕਦੀ ਖਾਲਿਸਤਾਨ ਦੀ ਗੱਲ ਨਹੀਂ ਕੀਤੀ। ਪਹਿਲੀ ਗੱਲ ਤਾਂ ਮੈਂ ਉਹਨਾਂ ਨਾਲ ਇਤਫਾਕ ਹੀ ਨਹੀਂ ਕਰਦਾ ਕਿ ਉਹਨਾਂ ਨੇ ਗੱਲ ਹੀ ਨਹੀਂ ਕੀਤੀ,
ਤੁਸੀਂ ਕਹਿ ਸਕੋ ਕਿ ਗਵਰਨਮੈਂਟ ਦੇ ਨਾਲ ਉਹਨਾਂ ਨੇ ਸਿੱਧੀ ਮੰਗ ਨਹੀਂ ਕੀਤੀ, ਗਵਰਨਮੈਂਟ ਨੂੰ ਇਹ ਨਹੀਂ ਕਿਹਾ ਕਿ ਸਾਨੂੰ ਖਾਲਿਸਤਾਨ ਚਾਹੀਦਾ ਸਾਨੂੰ ਦਿਓ, ਬਟ ਉਹ ਆਪਣਾ ਖਾਲਿਸਤਾਨ, ਗੁਲਾਮੀ, ਆਜ਼ਾਦੀ, ਇਹ ਗੱਲਾਂ ਸਾਰੀਆਂ ਆਪਣੇ ਹਰ ਢੰਗ ਨਾਲ ਜਿਵੇਂ ਸਿੱਖਾਂ ਨੂੰ ਸਮਝ ਆ ਸਕਦੀ ਉਹਨਾਂ ਨੇ ਕੀਤੀਆਂ, ਬੜਾ ਕਲੀਅਰ ਕੱਟ ਕੀਤੀਆਂ ਨੇ ਉਹਨਾਂ ਨੇ। ਬਟ ਚਲੋ ਮੰਨ ਲਓ ਉਹਨਾਂ ਨੇ ਸਿੱਧੀ ਸਿੱਧੀ ਖਾਲਿਸਤਾਨ ਦੇ ਨਾਂ ਤੇ ਸਟਰਗਲ ਵੇਜ ਨਹੀਂ ਕੀਤੀ, ਜੰਗ ਨਹੀਂ ਲੜੀ ਸਿੱਧੀ, ਤਾਂ ਉਹਨਾਂ ਦੇ ਸਾਹਮਣੇ ਫਿਰ ਅਕਾਲ ਤਖ਼ਤ ਢੱਠਾ ਵੀ ਤਾਂ ਨਹੀਂ ਨਾ ਉਹਨਾਂ ਨੇ ਦੇਖਿਆ। ਤੁਸੀਂ ਇਹ ਵੀ ਤਾਂ ਸੋਚੋ ਉਹਨਾਂ ਨੇ ਅਕਾਲ ਤਖ਼ਤ ਢੱਠਾ ਦੇਖਿਆ, ਕਿ ਦੇਖਿਆ ਹੁੰਦਾ ਤੇ ਫਿਰ ਉਹ ਨਾ ਲੜਦੇ, ਫਿਰ ਤੁਸੀਂ ਸਾਨੂੰ ਕਹਿੰਦੇ। ਜੋ ਕੁਝ ਜੈਨੋਸਾਈਡਸ ਹੋਏ ਨੇ ਉਹ ਤਾਂ ਉਹਨਾਂ ਤੋਂ ਬਾਅਦ ਹੋਏ ਨੇ, ਉਹਨਾਂ ਦੇ ਜਦੋਂ ਉਹ ਇਸ ਸਰੀਰਕ ਰੂਪ ਦੇ ਵਿੱਚ ਉੱਥੋਂ ਚਲੇ ਗਏ ਨੇ, ਉਸ ਤੋਂ ਬਾਅਦ ਜੈਨੋਸਾਈਡ ਹੋਏ ਨੇ, ਤੇ ਉਸ ਤੋਂ ਬਾਅਦ ਇੱਕ ਕੋਲੈਕਟਿਵ ਵਿਜ਼ਡਮ ਦੇ ਨਾਲ ਕਮਿਊਨਿਟੀ ਨੇ ਖਾਲਿਸਤਾਨ ਆਪਣਾ ਗੋਲ ਮਿੱਥਿਆ, ਇੰਡੀਪੈਂਡੈਂਸ ਆਪਣਾ ਗੋਲ ਮਿੱਥਿਆ, ਤੇ ਕਈ ਜਥੇਬੰਦੀਆਂ ਬਣ ਗਈਆਂ ਉਹਨਾਂ ਦੇ ਨਾਂ ਤੇ, ਖਾਲਿਸਤਾਨ ਦੇ ਨਾਂ ਤੇ ਮੈਂ ਕਹਿ ਰਿਹਾ, ਸੰਤ ਪਿੰਡਰਾਂਵਾਲੇ ਦੇ ਨਾਂ ਤੇ ਵੀ ਬਣ ਗਈਆਂ। ਤੇ ਜਦੋਂ ਬਾਬਾ ਗੁਰਭਜਨ ਸਿੰਘ ਮਾਨੋਚਾਲ ਆਪਣੀ ਜਥੇਬੰਦੀ ਦਾ ਨਾਂ ਹੀ ਇਹ ਰੱਖ ਲਿਆ, ਉਹਦੇ ਵਿੱਚ ਖਾਲਿਸਤਾਨ ਵੀ ਆਉਂਦਾ ਤੇ ਪਿੰਡਰਾਂਵਾਲਾ ਵੀ ਆਉਂਦਾ, ਦੋਵੇਂ ਵਰਡ ਆਉਂਦੇ ਨੇ। ਤੇ ਜੇ ਪਹਿਲੀ ਗੱਲ ਤਾਂ ਸਾਨੂੰ ਅਜੇ ਤੱਕ ਇਹ ਕਲੀਅਰ ਨਹੀਂ ਕਿ ਸ਼ਹਾਦਤਾਂ ਦੀ ਐਗਜ਼ੈਕਟ ਜਿਹੜੀ ਹੈ ਨੰਬਰਸ ਕਿੰਨੇ ਨੇ, ਕੋਈ 40,000 ਕਹਿੰਦਾ, ਕੋਈ 50,000 ਕਹਿੰਦਾ, ਕੋਈ 1,00,000 ਕਹਿੰਦਾ, ਕੋਈ 2,00,000 ਕਹਿੰਦਾ, ਜਿਵੇਂ ਜਿਵੇਂ ਜਿਹਨੂੰ ਸਹੀ ਲੱਗਦਾ ਜਾਂ ਜਿਵੇਂ ਜਿਵੇਂ ਉਹਦੀ ਪਰਸੈਪਸ਼ਨ ਦੇ ਅਕੋਰਡਿੰਗ ਹੋਇਆ ਜਾਂ ਜਿੰਨਾ ਕੁ ਉਹਨੇ ਪੜ੍ਹਿਆ ਜਾਂ ਉਹਨੇ ਮਤਲਬ ਕਿਤਾਬਾਂ ਪੜ੍ਹੀਆਂ ਜਾਂ ਸੋਸ਼ਲ ਮੀਡੀਆ 'ਤੇ ਜਿੰਨਾ ਕੁ ਸੁਣਿਆ ਜਾਂ ਉਹਨੇ ਆਪਣੇ ਪਰਸੈਪਸ਼ਨ 'ਚ ਜਿੰਨਾ ਮੰਨ ਲਿਆ, ਉਹ ਉਹਨੂੰ ਉਹਨਾਂ ਨੰਬਰ ਦਿੰਦਾ। ਬਟ ਮੈਂ ਕਹਿੰਦਾ ਕਿ ਜਿਹੜੀਆਂ ਜਥੇਬੰਦੀਆਂ ਖਾਲਿਸਤਾਨ ਦੇ ਲਈ ਹੋਂਦ ਵਿੱਚ ਆਈਆਂ, ਜਿਹੜੀਆਂ ਲੜੀਆਂ, ਜੇ ਉਹਨਾਂ ਦਾ 5,000-5,000 ਵੀ ਸਿੰਘ ਸ਼ਹੀਦ ਹੋ ਗਿਆ 10 ਸਾਲਾਂ 'ਚ, ਤੇ 30,000-40,000 ਸਿੰਘ ਤਾਂ ਖਾਲਿਸਤਾਨ ਦੀ ਜਿਹੜੀ ਉਹ ਨੀਂਹ ਕਹਿੰਦੇ ਸੀ ਰੱਖੀ ਜਾਏਗੀ, ਅਤੇ ਜਿਹੜੀ ਨੀਂਹ ਰੱਖੀ ਗਈ ਉਹਦੇ 'ਚ ਉਹਨਾਂ ਨੀਹਾਂ 'ਚ ਉਹਨਾਂ ਦਾ ਖੂਨ ਲੱਗ ਚੁੱਕਾ। ਹੁਣ ਜਦੋਂ ਖੂਨ ਵੀ ਲੱਗ ਗਿਆ, ਸਰੀਰ ਵੀ ਲੱਗ ਗਏ ਨੇ, ਫਿਰ ਇਹ ਕੋਈ ਬਹਿਸ ਦੇ ਵਿਸ਼ਾ ਨੇ? ਅਸੀਂ ਤਾਂ ਇੰਨੇ ਸਾਲ ਹੋ ਗਏ ਨੇ ਇਹੀ ਬਹਿਸੀ ਜਾਂਦੇ ਕਿ ਸਾਡੇ ਲੀਡਰ ਨੇ ਮੰਗਿਆ ਸੀ ਕਿ ਨਹੀਂ ਸੀ ਮੰਗਿਆ, ਉਹ ਚਾਹੁੰਦਾ ਸੀ ਕਿ ਨਹੀਂ ਸੀ ਚਾਹੁੰਦਾ। ਇਹ ਥਾਟ ਵਾਈਜ਼ ਵੀ ਅਸੀਂ ਮਤਲਬ ਇੱਕ ਦੂਜੇ ਦੇ ਨਾਲ ਇੰਨੇ ਵੱਖਰੇਵੇਂ ਰੱਖ ਕੇ ਬੈਠੇ ਹਾਂ। ਸੰਘਰਸ਼ ਕਿਉਂ ਡਿੱਗ ਗਿਆ, ਸੰਘਰਸ਼ ਜਾਂ ਮਤਲਬ ਡਾਊਨ ਕਿਉਂ ਹੋ ਗਿਆ, ਆਰਮਡ ਮੂਵਮੈਂਟ ਕਿਉਂ ਡਾਊਨ ਹੋ ਗਈ, ਉਹਦੇ ਅਨੈਲਿਸਿਸ ਹੋ ਰਹੇ ਨੇ। ਅਤੇ ਅਨੈਲਿਸਿਸ ਕੌਣ ਕਰ ਰਿਹਾ? ਪੋਲੀਟੀਸ਼ੀਅਨਸ ਕਰ ਰਹੇ ਨੇ। ਜਿਹੜੇ ਮਿਲੀਟੈਂਟ ਲੀਡਰਸ਼ਿਪ ਹੈ, ਜਿਹੜੀ ਡਿਸੀਜਨ ਮੇਕਰ ਸੀ, ਉਹਨਾਂ ਨੂੰ ਉਹਦੇ 'ਚ ਸ਼ਾਮਿਲ ਹੀ ਨਹੀਂ ਕੀਤਾ ਜਾਂਦਾ, ਔਰ ਕਿਸੇ ਇੱਕ ਖਾਸ ਤੌਰ 'ਤੇ ਇੱਕ ਵਾਕਿਆ ਨੂੰ ਕਿ ਬਾਈਕਾਟ ਹੋ ਗਿਆ ਇਸ ਕਰਕੇ ਮੂਵਮੈਂਟ ਖਤਮ ਹੋ ਗਈ, ਬਸ ਉਹਦੇ ਨਾਲ ਹੀ ਮੂਵਮੈਂਟ ਖਤਮ ਹੋ ਗਈ। ਕਿਸੇ ਨੂੰ ਕੀ ਪਤਾ ਮੂਵਮੈਂਟ ਕਿਵੇਂ, ਮਿਲੀਟੈਂਟ ਮੂਵਮੈਂਟ ਕਿਵੇਂ ਡਿੱਗੀ? ਕਦੀ ਤੁਸੀਂ ਮਿਲੀਟੈਂਟ ਲੀਡਰਸ਼ਿਪ ਨੂੰ ਬਿਠਾ ਕੇ ਪੁੱਛਿਆ? ਜਿੰਨਾ ਗਿਆਨ, ਜਿੰਨਾ ਤਜਰਬਾ ਉਹਨਾਂ ਦਾ, ਫਸਟ ਹੈਂਡ ਇਨਫੋਰਮੇਸ਼ਨ, ਪੋਲੀਟੀਸ਼ੀਅਨ ਨੂੰ ਕੀ ਪਤਾ ਜਿਹੜਾ ਪੈਰੀਫੇਰੀ 'ਤੇ ਸੀਗਾ? ਕਿਸੇ ਇੱਕ ਵਾਕਿਆ ਦੇ ਨਾਲ ਤੁਸੀਂ ਪੂਰੀ ਮੂਵਮੈਂਟ ਦਾ ਡਾਊਨਫਾਲ ਨਹੀਂ ਨੱਥੀ ਕਰ ਸਕਦੇ। ਤੁਹਾਨੂੰ ਕੀ ਪਤਾ ਐਮੂਨੀਸ਼ਨ ਕਿੰਨਾ ਸੀਗਾ? ਤੁਹਾਨੂੰ ਕੀ ਪਤਾ ਕਿ ਦੁਸ਼ਮਣ ਨਾਲ ਜਿਹੜੀ ਤੁਸੀਂ ਲੜਾਈ ਲੜ ਰਹੇ ਹੋ, ਕਿ ਤੁਸੀਂ ਉਹਦੇ ਨਾਲ ਜਿਹੜਾ ਤੁਹਾਡੇ ਕੋਲ ਵੈਪਨਸ ਨੇ, ਤੁਹਾਡਾ ਉਹਦੇ ਮਿਆਰ ਦੇ ਹੈਗੇ ਨੇ? ਤੁਹਾਨੂੰ ਕੀ ਪਤਾ ਕਿ ਤੁਹਾਡੇ ਕੋਲ ਜਿਹੜੀ ਰਿਕਰੂਟਮੈਂਟ ਹੈ ਉਹ ਆ ਰਹੀ ਹੈ, ਨਹੀਂ ਆ ਰਹੀ, ਜਾਂ ਕਿੰਨੀ ਕੁ ਤੁਹਾਡਾ ਨੁਕਸਾਨ ਹੋ ਚੁੱਕਾ, ਕਿੰਨੀ ਕੁ ਤੁਹਾਡੀਆਂ ਸ਼ਹਾਦਤਾਂ ਹੋ ਚੁੱਕੀਆਂ ਨੇ, ਨਵਾਂ ਨੌਜਵਾਨ ਰਿਕਰੂਟ ਹੋ ਰਿਹਾ ਨਹੀਂ ਹੋ ਰਿਹਾ,
ਇਹ ਸਾਰੀਆਂ ਗੱਲਾਂ, ਇੰਟਰਨੈਸ਼ਨਲ ਹਾਲਾਤ ਕੀ ਨੇ, ਜਿਹੜੀ ਜਿਹੜੀ ਇੱਕ ਪੋਲੀਟੀਕਲ ਬੈਕਿੰਗ ਚਾਹੀਦੀ ਹੋਈ ਤੁਹਾਨੂੰ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ, ਇਹ ਕਿਸੇ ਨੂੰ ਨਹੀਂ ਪਤਾ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਆਪਾਂ ਇੰਨੇ ਗੱਲਾਂ ਦੇ ਵਿੱਚ ਵੰਡੇ ਹੋਏ ਹਾਂ ਕਿ ਜਿਹੜੇ ਇੰਟਰਨੈਸ਼ਨਲ ਤੌਰ 'ਤੇ ਹਾਲਾਤ ਬਣੇ ਵੀ ਨੇ ਸਾਡੇ ਸਾਹਮਣੇ ਅੱਜ, ਕਿ ਅਸੀਂ ਉਹਨੂੰ ਗ੍ਰੈਸਪ ਕਰਨ ਲਈ ਤਿਆਰ ਹਾਂ, ਕਿ ਅਸੀਂ ਉਸ ਅਪਰਚੁਨਿਟੀਜ਼ ਨੂੰ ਅਵੇਲ ਕਰਨ ਲਈ ਤਿਆਰ ਹਾਂ। ਜਿਵੇਂ ਮੇਰੇ ਤੋਂ ਪਹਿਲਾਂ ਕਿਹਾ ਕਿ ਇੱਦਾਂ ਦੀਆਂ ਅਪਰਚੁਨਿਟੀਜ਼ ਪਹਿਲਾਂ ਵੀ ਆਈਆਂ, ਹੁਣ ਵੀ ਆਈਆਂ, ਸ਼ਾਇਦ ਹੁਣ ਸੋਸ਼ਲ ਮੀਡੀਆ ਕਰਕੇ ਜਾਂ ਇੰਟਰਨੈਸ਼ਨਲ ਮੀਡੀਆ 'ਚ ਥਾਂ ਮਿਲਣ ਕਰਕੇ ਉਹ ਜ਼ਿਆਦਾ ਸਾਨੂੰ ਦਿਖ ਰਹੀਆਂ ਨੇ ਕਿ ਸਾਨੂੰ ਸਪੇਸ ਮਿਲ ਰਹੀ ਹੈ। ਅਤੇ ਜੇ ਸਾਨੂੰ ਸਪੇਸ ਮਿਲ ਰਹੀ ਹੈ ਤਾਂ ਕੀ ਅਸੀਂ ਇਕੱਠੇ ਹੋ ਕੇ ਉਹਨੂੰ ਗ੍ਰੈਸਪ ਕਰਨ ਲਈ ਤਿਆਰ ਹਾਂ? ਮੇਰਾ ਤਾਂ ਮੰਨਣਾ, ਦੇਖੋ ਬਹੁਤ ਵਾਰੀ ਮੀਡੀਆ ਵਾਲੇ ਵੀ ਕਹਿੰਦੇ ਨੇ ਕਿ ਤੁਸੀਂ ਬੋਲੋ, ਪੁਰਾਣੀਆਂ ਗੱਲਾਂ 'ਤੇ ਬੋਲੋ। ਜਿਹੜੀਆਂ ਗੱਲਾਂ ਵਖਰੇਵੇਂ ਪਾਉਂਦੀਆਂ ਨੇ, ਜਿਹੜੀਆਂ ਗੱਲਾਂ ਸਾਨੂੰ ਇੱਕ ਦੂਸਰੇ ਤੋਂ ਦੂਰ ਕਰਦੀਆਂ ਨੇ, ਅਤੇ ਖਾਸ ਤੌਰ 'ਤੇ ਜਿਹੜੀਆਂ 30-30, 40-40 ਸਾਲ ਪਹਿਲਾਂ ਵਾਪਰ ਚੁੱਕੀਆਂ ਨੇ ਘਟਨਾਵਾਂ, ਉਹਨਾਂ ਦੇ ਉੱਤੇ ਬਹਿਸਣ ਨਾਲੋਂ, ਉਹਨਾਂ ਦੇ ਉੱਤੇ ਆਪਸ ਵਿੱਚ ਉਲਝਣ ਨਾਲੋਂ ਅਸੀਂ ਆਪਣੇ ਪ੍ਰੈਜ਼ੈਂਟ ਅਤੇ ਫਿਊਚਰ ਨੂੰ ਬ੍ਰਾਈਟ ਕਰਨ ਵਾਲੇ ਪਾਸੇ ਤੁਰੀਏ, ਅਸੀਂ ਆਪਣਾ ਅੱਜ ਸੰਭਾਲੀਏ, ਜਿਹੜੀਆਂ ਦੂਰੀਆਂ ਨੇ ਉਹਨੂੰ ਖਤਮ ਕਰੀਏ। ਜਿਵੇਂ ਦੱਸਿਆ ਗਿਆ ਕਿ ਏਕਤਾ ਦੀ ਬਿਲਕੁਲ ਇਹੀ ਡੈਫੀਨੇਸ਼ਨ ਹੁੰਦੀ ਹੈ ਏਕਤਾ ਦੀ, ਕਿ ਤੁਸੀਂ ਇੱਕ ਦੂਜੇ ਨੂੰ ਕੱਟੋ ਨਾ, ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚੋ, ਇੱਕ ਦੂਜੇ ਦੀ ਕਿਰਦਾਰ ਕੁਸ਼ੀ ਨਾ ਕਰੋ, ਇਕੱਠੇ ਹੋਵੋ। ਇੱਕ ਮਿਨੀਮਮ ਤੁਹਾਡਾ ਇੰਨਾ ਕੁ ਜ਼ਰੂਰ ਇੱਕ ਦੂਸਰੇ ਦੇ ਨਾਲ ਸਤਿਕਾਰ ਹੋਣਾ ਚਾਹੀਦਾ ਕਿ ਅਸੀਂ ਇੱਕ ਦੂਸਰੇ ਨੂੰ ਦੀ ਮੱਡ ਸਲਿੰਗਿੰਗ ਨਹੀਂ ਕਰਨੀ, ਕਿਰਦਾਰ ਕੁਸ਼ੀ ਨਹੀਂ ਕਰਨੀ। ਅਸੀਂ ਆਪਣੇ ਆਪਣਾ ਜਿਹੜਾ ਸਾਡਾ ਅਸੀਂ ਸਫ਼ਰ ਤੈਅ ਕੀਤਾ ਹੋਇਆ, ਜਿਹੜਾ ਅਸੀਂ ਰਾਹ ਚੁਣਿਆ ਹੋਇਆ, ਅਸੀਂ ਉਸ ਰਾਹ 'ਤੇ ਅੱਗੇ ਵਧਾਂਗੇ। ਸੋ ਮੈਂ ਇਹ ਸਮਝਦਾ ਕਿ ਪਿਛਲੀਆਂ ਕਿਸੇ ਵੀ ਗੱਲ ਦੇ ਉੱਤੇ ਸਾਨੂੰ ਇੱਕ ਦੂਜੇ ਨਾਲ ਜਿਹੜੀਆਂ ਦੂਰੀਆਂ ਵਧਾਉਂਦੀਆਂ ਹਨ ਉਹ ਨਹੀਂ ਟੱਚ ਕਰਨੀਆਂ ਚਾਹੀਦੀਆਂ। ਜੇ ਆਪਾਂ ਬਣੇ ਹੋਏ ਹਾਲਾਤਾਂ ਤੋਂ ਕੁਛ ਵੀ ਔਰ ਬਣੇ ਹੋਏ ਮੌਕਿਆਂ ਤੋਂ ਕੁਛ ਹਾਸਲ ਕਰਨਾ ਚਾਹੁੰਦੇ ਹਾਂ, ਪਿਛਲੀਆਂ ਗੱਲਾਂ ਨੂੰ ਟੱਚ ਨਾ ਕਰੋ। ਅੱਜ ਦੇਖੋ ਅੱਜ ਕੀ ਕਰ ਸਕਦੇ ਹਾਂ, ਅਤੇ ਅੱਜ ਉਹ ਕਰੋ ਜੋ ਸਾਡੇ ਸੰਘਰਸ਼ ਦੇ ਭਵਿੱਖ ਨੂੰ ਬ੍ਰਾਈਟ ਕਰੇ, ਸਾਡੇ ਫਿਊਚਰ ਦੇ ਵਿੱਚ ਸਾਨੂੰ ਮੰਜ਼ਿਲ ਦੇ 2 ਕਦਮ ਹੋਰ ਨੇੜੇ ਲੈ ਕੇ ਜਾਵੇ। ਸੋ ਪਰ ਇਹ ਗੱਲ ਤਾਂ ਹੀ ਲਾਗੂ ਹੋਏਗੀ ਜੇ ਅਸੀਂ ਸਾਰੇ ਸਿੰਸੈਰਿਟੀ ਦੇ ਨਾਲ ਇਹਨੂੰ ਸਮਝਾਂਗੇ। ਭਾਜੀ ਗਜਿੰਦਰ ਸਿੰਘ ਹੋਣੀ ਚਲੇ ਗਏ, ਹੋਰ ਸਾਥੀ ਜਿਹੜੇ ਉਹਨਾਂ ਦੇ ਉਮਰਾਂ ਦੇ ਨੇ, ਉਹ ਵੀ ਉਹਨਾਂ ਦੇ ਹੈਲਥ ਇਸ਼ੂਜ਼ ਬਹੁਤ ਨੇ। ਥ੍ਰੈਟ ਅੱਜ ਵੀ ਹੈ, ਕੋਈ ਭਾਈ ਨਿੱਜਰ ਦੇ ਅਸੈਸੀਨੇਸ਼ਨ ਤੋਂ ਬਾਅਦ, ਭਾਈ ਪੰਜਵੜ ਦੇ ਅਸੈਸੀਨੇਸ਼ਨ ਤੋਂ ਬਾਅਦ ਕੋਈ ਥ੍ਰੈਟ ਖਤਮ ਨਹੀਂ ਹੋਈ। ਮੇਰੇ ਖਿਆਲ ਹੈ ਕਿ ਭਾਈ ਨਿੱਜਰ ਦਾ ਜ਼ਿਕਰ ਬਾਰ ਬਾਰ ਦੁਨੀਆਂ ਦੇ ਪਲੈਟਫਾਰਮਸ 'ਤੇ ਇਸ ਕਰਕੇ ਵੀ ਆਉਂਦਾ ਹੈ ਕਿ ਭਾਈ ਨਿੱਜਰ ਇਕੱਲਾ ਉਹ ਸਿੱਖ ਹੈ, ਖਾਲਿਸਤਾਨੀ ਸਿੱਖ, ਜਿਹੜਾ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਰੈਫਰੈਂਡਮ ਲਈ ਲੜਦਾ ਸੀ, ਜਿਹਨੂੰ ਉਹਦੀ ਅਸੈਸੀਨੇਸ਼ਨ ਤੋਂ ਬਾਅਦ ਉਹਦੇ ਮੁਲਕ ਨੇ ਪਾਰਲੀਮੈਂਟ ਦੇ ਵਿੱਚ ਟ੍ਰਿਬਿਊਟਸ ਦਿੱਤੇ ਹੋਣ ਖੜੇ ਹੋ ਕੇ। ਕਿਸੇ ਮੁਲਕ ਦੇ ਵਿੱਚ ਕਦੀ ਕਿਸੇ ਖਾਲਿਸਤਾਨੀ ਸਿੱਖ ਨੂੰ ਇੰਨਾ ਰਿਸਪੈਕਟ, ਇੰਨਾ ਮਾਣ ਨਹੀਂ ਮਿਲਿਆ। ਇਹ ਛੋਟੀ ਗੱਲ ਨਹੀਂ ਸੀ,
ਇੱਥੇ ਕਿਸੇ ਨੇ ਉਹਨੂੰ ਇਸ ਤਰ੍ਹਾਂ ਸੀਰੀਅਸਲੀ ਨਹੀਂ ਲਿਆ। ਕੈਨੇਡਾ ਦੀ ਪੂਰੀ ਪਾਰਲੀਮੈਂਟ ਨੇ, ਪੂਰੇ ਐਮ ਪੀਜ਼ ਨੇ ਖੜ੍ਹੇ ਹੋ ਕੇ ਉਹਨੂੰ ਟ੍ਰਿਬਿਊਟ ਦਿੱਤੇ ਨੇ, ਪੂਰੇ ਮੁਲਕ ਨੇ। ਔਰ ਜਿਸ ਕੌਮ ਦਾ ਉਹ ਵਛਿੰਦਾ ਸੀ ਉਹਦੀ ਪਾਰਲੀਮੈਂਟ, ਜਿਹਨੂੰ ਐਸ ਜੀ ਪੀ ਸੀ ਕਹਿੰਦੇ ਹਾਂ, ਉਹਨੇ ਆਪਣੇ ਇਜਲਾਸ ਦੇ ਵਿੱਚ ਉਸ ਤਰ੍ਹਾਂ ਦਾ ਮਾਨ ਸਨਮਾਨ ਨਹੀਂ ਉਹਨੂੰ ਦਿੱਤਾ। ਹਾਂ, ਬਿਆਨ ਜ਼ਰੂਰ ਦਿੱਤਾ, ਉਹ ਵੀ ਕੰਡੈਮ ਕੀਤਾ ਉਹਦੀ ਅਸੈਸੀਨੇਸ਼ਨ ਨੂੰ। ਬਟ ਐਸ ਜੀ ਪੀ ਸੀ ਦੇ ਇਜਲਾਸ ਦੇ ਵਿੱਚ ਉਸੇ ਤਰ੍ਹਾਂ ਉਸਨੂੰ ਸ਼ਰਧਾਂਜਲੀ ਦਿੱਤੀ ਜਾਣੀ ਚਾਹੀਦੀ ਹੈ। ਘੱਟੋ ਘੱਟ ਕੈਨੇਡਾ ਨੂੰ ਵੀ ਇਹ ਗੱਲ ਦਾ ਪਤਾ ਲੱਗੇ ਕਿ ਜਿਸ ਕੌਮ ਦੇ, ਹਾਲਾਂਕਿ ਉਹਨਾਂ ਨੇ ਉਹਨੂੰ ਇਸ ਕਰਕੇ ਦਿੱਤਾ ਕਿਉਂਕਿ ਉਹ ਕੈਨੇਡੀਅਨ ਸਿੱਖ ਸੀਗਾ, ਉਹਨਾਂ ਦਾ ਵਛਿੰਦਾ ਸੀ, ਪਰ ਜਿਸ ਕੌਮ ਦਾ ਵਛਿੰਦਾ ਸੀ ਉਹ ਕੌਮ ਵੀ ਉਹਨੂੰ ਉਹ ਮਾਨ ਦੇਵੇ, ਅਤੇ ਕੈਨੇਡਾ ਨੂੰ ਅਹਿਸਾਸ ਹੋਵੇ ਕਿ ਅਸੀਂ ਜਿਸ ਵਿਅਕਤੀ ਨੂੰ ਇੰਨਾ ਰਿਸਪੈਕਟ ਦੇ ਰਹੇ ਹਾਂ ਉਹਦੀ ਕਮਿਊਨਿਟੀ ਵੀ ਉਹਨੂੰ ਬਹੁਤ ਜ਼ਿਆਦਾ ਰਿਸਪੈਕਟ ਦੇ ਰਹੀ ਹੈ। ਅੱਜ ਦਾ ਸੈਮੀਨਾਰ ਭਾਅ ਜੀ ਉਹਨਾਂ ਦੀ ਯਾਦ 'ਚ ਸੀਗਾ, ਪ੍ਰੋਫੈਸਰ ਜਗਮੋਹਨ ਸਿੰਘ ਉਹਨਾਂ ਦੇ ਬੜੇ ਪ੍ਰਿਯ ਮਿੱਤਰ ਨੇ, ਮੇਰੇ ਤੋਂ ਪਹਿਲਾਂ ਆਏ ਉਹਨਾਂ ਦੇ ਮਿੱਤਰ ਨੇ, ਉਹਨਾਂ ਨੇ ਬੋਲਣਾ। ਭਾਈ ਨਰੈਣ ਸਿੰਘ ਉਹਨਾਂ ਦੇ ਸੰਗੀ ਸਾਥੀ ਰਹੇ ਨੇ, ਭਾਈ ਜੁਝਾਰ ਸਿੰਘ, ਭਾਈ ਪਰਮਜੀਤ ਸਿੰਘ ਗਾਜੀ, ਇਹਨਾਂ ਨੇ ਬਹੁਤ ਬਹੁਤ ਚੰਗੇ ਢੰਗ ਦੇ ਨਾਲ ਆਪਣੇ ਆਪਣੇ ਇੱਕ ਅੰਦਾਜ਼ ਦੇ ਨਾਲ ਗੱਲ ਕਹੀ ਹੈ। ਧੰਨਵਾਦ ਹੈ ਇਹਨਾਂ ਦਾ, ਇਹਨਾਂ ਨੌਜਵਾਨਾਂ ਦਾ। ਅਸੀਂ ਤਾਂ ਕਹਿੰਦੇ ਹਾਂ ਕਿ ਜਿਸ ਤਰ੍ਹਾਂ ਉਹਨਾਂ ਨੇ ਵੀ ਲਿਖਿਆ ਕਿ ਨੌਜਵਾਨਾਂ ਨੂੰ ਇਹ ਪਿੜ ਹੁਣ ਸੰਭਾਲ ਲੈਣਾ ਚਾਹੀਦਾ, ਔਰ ਜੋ ਦੁਨੀਆ ਦੇ ਹਾਲਾਤ ਬਣੇ ਨੇ ਜਿਸ ਤਰੀਕੇ ਦੇ ਨਾਲ, ਮੈਂ ਇੱਕ ਆਪਣੀ ਗੱਲ ਇੱਥੇ ਸਮੇਟਦਾ ਕਿ ਜਿਸ ਤਰੀਕੇ ਦੇ ਨਾਲ ਪੈਲਸਟਾਈਨ ਦੇ ਵਿੱਚ ਜੋ ਕੁਝ ਹੋ ਰਿਹਾ, ਔਰ ਯੂ ਐਨ ਬੋਲ ਰਿਹਾ, ਉਹਦੀ ਲਿਪ ਸਰਵਿਸ ਨੂੰ ਕੋਈ ਸੁਣ ਨਹੀਂ ਰਿਹਾ। ਇਜ਼ਰਾਈਲ ਕੱਲ੍ਹ ਵੀ ਉੱਥੇ ਬੋਲ ਕੇ ਆਇਆ ਕਿ ਅਸੀਂ ਨਾ ਗਾਜ਼ਾ ਦੇ ਲੋਕ ਬਖਸ਼ਣੇ ਨੇ, ਪੂਰੇ ਤਬਾਹ ਕਰਨੇ ਨੇ, ਨਾ ਲੈਬਨਨ ਦੇ ਲੋਕਾਂ ਨੂੰ ਸਾਹ ਆਉਣ ਦੇਣਾ। ਉਹ ਬੋਲ ਕੇ ਆਇਆ, ਪੂਰੀ ਬਦਮਾਸ਼ੀ ਦੇ ਨਾਲ ਆਪਣੀ ਗੱਲ ਕਰਕੇ ਆਇਆ, ਅਤੇ ਯੂ ਐਨ ਜਿਹੜਾ ਉਹ ਟੁੱਥਲੈਸ ਟਾਈਗਰ ਵਾਂਗੂ ਕਹਿ ਰਿਹਾ ਪਰ ਕਰ ਕੁਛ ਨਹੀਂ ਪਾ ਰਿਹਾ। ਔਰ ਸਾਡੇ ਮਾਮਲੇ 'ਚ ਵੀ ਇੱਦਾਂ ਹੀ ਹੈ, 84 ਲੈ ਲਓ, 84 ਦਾ ਨਵੰਬਰ ਲੈ ਲਓ, ਉਸ ਤੋਂ ਬਾਅਦ ਫੇਕ ਇਨਕਾਊਂਟਰਸ ਲੈ ਲਓ, ਪਤਾ ਨਹੀਂ ਕਿੰਨੀ ਵਾਰ ਯੂ ਐਨ ਨੂੰ ਮੈਮੋਰੈਂਡਮਸ ਦੇ ਚੁੱਕੇ ਹਾਂ, ਕਿੰਨੀ ਵਾਰ ਉਹਨਾਂ ਦੇ ਦਰਾਂ ਮੋਹਰੇ ਜਾ ਚੁੱਕੇ ਹਾਂ, ਦੇ ਡੋਂਟ ਸਪੀਕ ਫੋਰ ਅਸ, ਉਹ ਸਾਡੇ ਬਾਰੇ ਕੁਛ ਨਹੀਂ ਅਜੇ ਬੋਲ ਰਹੇ, ਅਤੇ ਉਹਨਾਂ ਦੇ ਅੰਦਰ ਤਾਂ ਅਸੀਂ ਬੋਲ ਹੀ ਨਹੀਂ ਸਕਦੇ, ਉਹਨਾਂ ਦੇ ਅੰਦਰ ਤਾਂ ਅਸੀਂ ਅਜੇ ਜਾ ਹੀ ਨਹੀਂ ਸਕਦੇ। ਉਹਨਾਂ ਦੇ ਅੰਦਰ ਜਾਣ ਲਈ ਸਾਨੂੰ ਕਿਸੇ ਸੋਵਰਨ ਫਰੈਂਡਲੀ ਕੰਟਰੀ ਦੀ ਮਦਦ ਚਾਹੀਦੀ ਹੈ। ਜਿਸ ਤਰ੍ਹਾਂ ਪਾਕਿਸਤਾਨ ਕਸ਼ਮੀਰ ਬਾਰੇ ਯੂ ਐਨ 'ਚ ਬੋਲ ਕੇ ਆਇਆ, ਸਾਨੂੰ ਵੀ ਇਸ ਤਰ੍ਹਾਂ ਕਿਸੇ ਮੁਲਕ ਦੇ ਨਾਲ ਆਪਣੀ ਦੋਸਤੀ, ਆਪਣੀ ਡਿਪਲੋਮੈਸੀ ਜਿਹੜੀ ਵਰਕ ਕਰਦੇ ਹੋਏ, ਸਿੱਖ ਡਿਪਲੋਮੈਸੀ ਨੂੰ ਕਿਸੇ ਵਰਕ ਦੇ ਵਿੱਚ ਲਿਆਉਂਦੇ ਹੋਏ, ਕਿਸੇ ਐਸੇ ਮੁਲਕ ਨੂੰ ਆਪਣਾ ਦੋਸਤ ਬਣਾਉਣਾ ਚਾਹੀਦਾ, ਉਹਨੂੰ ਇਹ ਜਚਾਉਣਾ ਚਾਹੀਦਾ ਕਿ ਕਿਉਂ ਸਾਡੀ ਗੱਲ ਕਰੇ। ਹਾਲੇ ਤੱਕ ਤਾਂ ਸਾਡੀ ਸਿਰਫ ਸਾਡੀ ਜਿੱਥੇ ਜਿੱਥੇ ਥੋੜ੍ਹੀ ਜਿਹੀ ਗੱਲ ਕਿਤੇ ਹੋਈ ਹੈ ਤਾਂ ਉਹ ਹਿਊਮਨ ਰਾਈਟਸ ਵਾਇਓਲੇਸ਼ਨ ਤੱਕ ਹੋਈ ਹੈ। ਪੋਲੀਟੀਕਲ ਕੇਸ ਸਾਡਾ ਅਜੇ ਤੱਕ ਡਿਸਕਸ ਨਹੀਂ ਕਿਤੇ ਵੀ ਹੋਇਆ, ਹਾਲੇ ਤੱਕ ਸਾਡੀ ਹਿਊਮਨ ਰਾਈਟਸ ਵਾਇਓਲੇਸ਼ਨ ਦੀ ਜਿਹੜੀ ਗੱਲ ਉਹ ਕਿਤੇ ਕਿਤੇ ਪਹਿਲਾਂ ਵੀ ਹੋਈ ਹੈ, ਹੁਣ ਵੀ ਹੋ ਰਹੀ ਹੈ। ਪੋਲੀਟੀਕਲ ਕੇਸ ਸਾਡਾ ਅਜੇ ਨਹੀਂ ਹੋਇਆ, ਸਾਡੀਆਂ ਐਸਪੀਰੇਸ਼ਨਸ ਬਾਰੇ ਅਜੇ ਗੱਲ ਨਹੀਂ ਹੋਈ, ਉਹ ਗੱਲ ਵੀ ਹੋਣੀ ਬਹੁਤ ਜ਼ਰੂਰੀ ਹੈ ਸਾਨੂੰ। ਉਹ ਇੱਕ ਪੈਲਸਟਾਈਨ ਦੀ ਗੱਲ ਜਦੋਂ ICCI ਦੇ ਵਿੱਚ ਗਈ, ਇੰਟਰਨੈਸ਼ਨਲ ਕੋਰਟ ਆਫ ਜਸਟਿਸ ਦੇ ਵਿੱਚ ਜਦੋਂ ਗਈ ਹੈ, ਤੇ ਸਾਊਥ ਅਫਰੀਕਾ ਲੈ ਕੇ ਗਿਆ, ਆਪ ਨਹੀਂ ਉਹ ਜਾ ਸਕਦੇ। ਇਹ ਸਾਨੂੰ ਮਤਲਬ ਕਲੀਅਰ ਹੈ ਕਿ ਨਾ ਅਸੀਂ UN 'ਚ ਜਾ ਸਕਦੇ ਹਾਂ, ਨਾ ਅਸੀਂ ਇੰਟਰਨੈਸ਼ਨਲ ਕੋਰਟ 'ਚ ਜਾ ਸਕਦੇ ਹਾਂ, ਉੱਥੇ ਇੱਕ ਸੋਵਰਨ ਕੰਟਰੀ ਹੀ ਜਾ ਸਕਦੀ ਹੈ। ਫਿਰ ਸਾਨੂੰ ਆਪਣੇ ਦੋਸਤ ਬਣਾਉਣੇ ਚਾਹੀਦੇ ਨੇ, ਲੋੜ ਹੈ, ਔਰ ਸਾਡੇ ਸਿੱਖ ਡਾਇਸਪੋਰਾ ਨੂੰ ਇਹਦੇ ਬਾਰੇ ਕੰਮ ਕਰਨਾ ਚਾਹੀਦਾ, ਕਿਉਂਕਿ
ਡਾਇਸਪੋਰਾ ਇੰਡੀਪੈਂਡੈਂਟ ਹੈ ਇਹ ਸਾਰੇ ਕੰਮ ਕਰ ਲਈ। ਇੱਥੇ ਹਾਲੀ ਬਹੁਤ ਸਾਰੀਆਂ ਬੰਦਿਸ਼ਾਂ ਨੇ, ਬਹੁਤ ਸਾਰੇ ਸਕੈਨਰਸ ਲੱਗੇ ਹੋਏ ਨੇ, ਬਹੁਤ ਸਾਰਾ ਸਾਡੇ 'ਤੇ ਪਾਬੰਦੀਆਂ ਨੇ ਜਿਹੜੀਆਂ ਇਹ ਕੁਛ ਦਿਖਦੀਆਂ ਨੇ ਅਤੇ ਕੁਛ ਦਿਖਦੀਆਂ ਨਹੀਂ, ਪਰ ਡਾਇਸਪੋਰਾ ਇਹ ਕੰਮ ਕਰ ਸਕਦਾ ਔਰ ਇਹ ਕੰਮ ਕਰਨ ਦੀ ਸਾਨੂੰ ਲੋੜ ਹੈ। ਔਰ ਇਸੇ ਨਾਲ ਹੀ ਫਿਰ ਜਿਹੜਾ ਸਾਡਾ ਜਿਹੜਾ ਅਗਲਾ ਸਫ਼ਰ ਹੈ ਉਹ ਹੋਰ ਰੋਸ਼ਨ ਆਏਗਾ ਜਦੋਂ ਸਾਨੂੰ ਇਹ ਲਾਈਨ ਸਾਡੀ ਕਲੀਅਰ ਹੋਏਗੀ ਕਿ ਇਸ ਪਾਸੇ ਅਸੀਂ ਵੱਧ ਰਹੇ ਹਾਂ। ਸੋ ਤੁਹਾਡੇ ਸਾਰਿਆਂ ਦਾ ਆਉਣ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।